प्रिया प्रभ प्रीत प्रेम रस भक्ति हर जनता कै दर्श समावत तिसै त्याग आन को जाचै मुख दंत रसन सगल कस जावत रे मन मूड सिमर सुखदाता नानक दास तुझे समझावत रे मन मूड सिमर सुखदाता नानक दास तुझे समझावत वाहेगुरु साहिब जी बसंत महला पंजवां मिल पानी जो हरे बूटे साध संगत त्यों हम छूट जैसी दासे तीर मी तैसे उदाहरण गुरे पीर मिल पानी जो हरे बूट साध संगत त्यों हम छूट जैसी दास तीर मीर तैसे उदाहरण गुरे पीर तुम दाते प्रभ देन हार निमख निमख तिस नमस्कार रहाओ जिसे प्राप्त साध संग तिस जन लागा पार ब्रह्म रंग ते बंधन ते पहे मुक्त भगत अराध जोग जुगत नेतर संतोखे दर्श पेख रसना गाए गुण अनेक तृष्णा बूजी गुर प्रसाद मन आघन हर रस स्वाद सेम कला गो चरण सेवा आद पुरख अपरंपर देव सगले उदाहरण सगले उदाहरण तेरो नाम नानक पायो एह निदान सेवक लागो चरण सेवा आद पुरख अपरंपर देव सगले उदाहरण तेरो नाम नानक पायो
निदान वाहे गुरु जी का खालसा वाहे गुरु जी की फतेह। इस मुबारक शब्द की विचार आप जी ने सरवण करवा रहे हैं पंथ के प्रसिद्ध विद्वान मानयोग सत्कारयोग सिंह साहिब ज्ञानी हरनाम सिंह जी हैड ग्रंथी गुरुद्वारा नानक प्याओ साहिब गुरु प्यारी साध संगत जी दिल्ली से गुरुद्वारा प्रबंधक कमेटी वालों हर साल की तरह इस साल भी खालसा जी दे प्रगट दिवस के गुरुपुरब अंदर पाकिस्तान विचले गुरुधामां दे दर्शनां दे वास्ते जथा भेजा जाना है। जिन्हां जिन्हां प्रेमियों ने विछड़े हुए इन्हां गुरुधामां दे दर्शन दीदार करने ने तिन्हां नूं बेनती है कि अपना असली पासपोर्ट पासपोर्ट साइज चार फोटोआं आधार कार्ड या वोटर कार्ड आई डी प्रूफ वजो 200 रुपया वीजा फीस अते यात्री दिल्ली का होना जरूरी है। ये जिहड़े कागजात ने डाकूमेंट ने आप जी ने 20 फरवरी तक गुरद्वारा श्री रकाबगंज साहिब जी दे मुख दफ्तर विच जमा कराने की कृपालता करनी। दूसरी बेनती है कि साहिब श्री गुरु ग्रंथ साहिब महाराज जी दे बिरद स्वरूप साहिब गुटका साहिब धार्मिक लिटरेचर आदि अगन भेट सेवा अज गुरद्वारा मजनू टिल्ला साहिब विखे 8 बजे तो आरंभ होनी है। इस अंदर भी आप जी ने सेवा करके गुरु कियां खुशियां प्राप्त करनियां। संत बाबा बचन सिंह जी महापुरख जथेदार दिल्ली दे इतिहासक गुरुद्वारियां दी सेवा करवा रहे ने। यह सेवा अंदर भी आप जी ने तन मन धन द्वारा सेवा करके गुरु कियां खुशियां प्राप्त करनियां। संत बाबा हरनाम सिंह जी खालसा मुखी दमदमी टकसाल चौंक मेहता वालियां वल्लों भी गुरद्वारा श्री बंगला साहिब दे चुगरदे नूं हरिया भरिया करन दी सेवा चल रही है। यह सेवा अंदर भी आप जी ने जरूर हिस्सा पाउणा। आओ हुण अगले समय लई मानयोग सन्मानयोग सिंह साहिब ज्ञानी हरनाम सिंह जी हैड ग्रंथी गुरुद्वारा नानक प्याओ साहिब आप जी नूं गुरबाणी कथा विचार द्वारा गुरु चरणां नाल जोड़नगे जी। वाहिगुरु जी का खालसा वाहिगुरु जी की फतेह। नाहं जति सती नहीं पढ़िया मूरख मुग्धा जन्म भया प्राणवत नानक तिन की शरणा जिन तू नाहीं विसरिया प्राणवत नानक तिन की शरणा जिन तू नाहीं विसरिया। शब्दावतार बाणी दे बोहित जुगोह जुग अटल परम सन्मान योग परम सत्कार योग चवर छत्र तख्त के मालिक साहिबे कबाल साहिबे बरकत साहिबे कमाल मुर्शदे कामल कामले रहबर रोशने चिराग नूरे नजर पीरां दे पीर बाबियां दे बाबे जोगियां दे जोगी नाथां दे नाथ रहबरां दे रहबर गुरुआं दे गुरु तहन तहन पिता साहिब गुरु ग्रंथ साहिब जी दी पावन हजूरी तो महान सतगुरु अठवें पातशाह अष्टम बलबीरा बाला प्रीतम
ਸਾਹਿਬ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਪਾਵਨ ਪਵਿੱਤਰ ਇਤਿਹਾਸਕ ਅਸਥਾਨ ਗੁਰਦੁਆਰਾ ਬੰਗਲਾ ਸਾਹਿਬ ਤੋਂ ਗੁਰੂ ਕੀ ਕਥਾ ਸੁਣ ਰਹੀ ਸਨਮਾਨਯੋਗ ਸਾਧ ਸੰਗਤ ਜੀਓ, ਗੁਰੂ ਕੀ ਬਖਸ਼ੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੰਦਰ ਅੰਦਾਜ਼ ਵਿੱਚ ਗੁਰਦੁਆਰਾ ਬੰਗਲਾ ਸਾਹਿਬ ਦੇ ਹੈਡਗ੍ਰੰਥੀ ਸਾਹਿਬਾਨ ਮੇਰੇ ਅਜੀਜ਼ ਸਿੰਘ ਸਾਹਿਬ ਗਿਆਨੀ ਬਚਿੱਤਰ ਸਿੰਘ ਜੀ ਨੇ ਜੋ ਅੱਜ ਦੇ ਵਿਚਾਰ ਲਈ ਗੁਰੂ ਕਿਰਪਾ ਸਦਕਾ ਸ਼ਬਦ ਪੜ੍ਹੇ ਆਏ, ਉਸਦੀ ਵਿਚਾਰ ਵੀ ਆਪਾਂ ਗੁਰੂ ਕਿਰਪਾ ਸਦਕਾ ਹੀ ਕਰਨੀ ਹੈ। ਅਸੀਸ ਆਪ ਸਾਰਿਆਂ ਨੇ ਮਿਲ ਕੇ ਦੇਣੀ ਹੈ, ਕਿਰਪਾ ਗੁਰੂ ਨੇ ਕਰਨੀ ਹੈ ਤਾਂ ਕਿ ਇਹ ਵਿਚਾਰ ਹੋ ਜਾਵੇ, ਇਹ ਵਿਚਾਰ ਸਾਡੇ ਹਿਰਦੇ 'ਚ ਵੱਸ ਜਾਵੇ। ਛੁੱਟੀ ਦਾ ਦਿਨ ਹੈ ਅੱਜ, ਭਾਵੇਂ ਬਾਹਰ ਅੱਤ ਦੀ ਠੰਡ ਹੋਵੇ ਪਰ ਮਨੁੱਖ ਦਾ ਅੰਦਰ ਬਹੁਤ ਤਪਿਆ ਹੋਇਆ ਹੈ, ਅੰਦਰ ਬਹੁਤ ਸੁੱਕਿਆ ਹੋਇਆ ਹੈ। ਇਹਨੂੰ ਕੋਈ ਹਰਿਆਵਲ ਚਾਹੀਦੀ ਹੈ, ਇਹਨੂੰ ਕੋਈ ਠੰਡ ਚਾਹੀਦੀ ਹੈ। ਉਹ ਅੰਦਰ ਦੀ ਸ਼ੀਤਲਤਾ ਗੁਰੂ ਦੀ ਗੋਦ 'ਚ ਬੈਠ ਕੇ ਮਿਲਣੀ ਹੈ। ਪੂਰਾ ਹਫ਼ਤਾ ਦੌੜਦਿਆਂ ਸੰਸਾਰ ਦੇ ਪਿੱਛੇ ਗੁਜ਼ਰ ਜਾਂਦਾ ਹੈ, ਜੇ ਗੁਰੂ ਦਰਬਾਰ ਤੱਕ ਪਹੁੰਚ ਗਏ ਹਾਂ ਤਾਂ ਕੁਝ ਸਮਾਂ ਨਿਰੰਕਾਰ ਦੇ ਪਿੱਛੇ ਵੀ ਬਿਤਾਈਏ। ਜਿਹੜੇ ਮੱਥਾ ਟੇਕ ਰਹੇ ਹੋ, ਗੁਰੂ ਕੀ ਦੇਗ ਲੈ ਰਹੇ ਹੋ ਜਾਂ ਜੋੜਾ ਘਰ 'ਚ ਜੋੜੇ ਜਮ੍ਹਾਂ ਕਰਾ ਰਹੇ ਹੋ, ਕੁਝ ਸਮੇਂ ਲਈ ਗੁਰੂ ਦਰਬਾਰ ਵਿੱਚ ਟਿਕ ਕੇ ਬੈਠ ਜਾਓ। ਭਾਵੇਂ ਕਿ ਹਰ ਰੋਜ਼ ਦੀ ਵਿਚਾਰ ਡੂੰਘਾ ਧਿਆਨ ਮੰਗਦੀ ਹੈ, ਪਰ ਅੱਜ ਦੀ ਵਿਚਾਰ ਹੋਰ ਜ਼ਿਆਦਾ ਡੂੰਘਾ ਧਿਆਨ ਮੰਗਦੀ ਹੈ। ਜੇ ਧਿਆਨ ਨਾਲ ਗੁਰੂ ਦੀ ਗੱਲ ਨੂੰ ਸੁਣ ਲਿਆ ਤਾਂ ਅੱਜ ਸਮਝ ਆ ਜਾਵੇਗੀ ਜੀਵਨ ਮਿਲਿਆ ਕਿੱਥੋਂ ਹੈ, ਜੀਵਨ ਹੈ ਕੀ, ਅਤੇ ਜੀਵਨ ਦੀ ਉਤਪਤੀ ਦੇ ਕਾਰਨ ਕੀ ਨੇ। ਅੱਜ ਦੇ ਸ਼ਬਦ ਦੀ ਵਿਚਾਰ ਵਿੱਚ ਇੱਕ ਬੂਟੇ ਦੀ ਤੁਲਨਾ, ਇੱਕ ਪੌਦੇ ਦੀ ਤੁਲਨਾ ਦੇ ਕੇ ਸਮਝਾਇਆ ਹੈ, ਜਿਸ ਤਰ੍ਹਾਂ ਉਹ ਬੂਟਾ ਪਾਣੀ ਦੇ ਕਰਕੇ ਹਰਿਆ ਰਹਿੰਦਾ ਹੈ। ਗੁਰੂ ਕੇ ਸਿੱਖਾ, ਤੇਰਾ ਅੰਦਰ ਤੇਰਾ ਮਨ ਬਾਣੀ ਦੇ ਕਰਕੇ ਹਰਿਆ ਹੋ ਸਕਦਾ ਹੈ, ਪਰ ਬੜੇ ਡੂੰਘੇ ਸ਼ਬਦਾਂ ਨਾਲ ਗੁਰੂ ਨੇ ਸਾਨੂੰ ਇਸ ਗੱਲ ਨੂੰ ਸਮਝਾਇਆ ਹੈ। ਆਧਾਰ ਬਣਾਉਣਾ ਹੈ ਅੱਜ ਦੀ ਵਿਚਾਰ ਨੂੰ ਸਮਝਣ ਲਈ ਉਸ ਸ਼ਲੋਕ ਨੂੰ, ਜੋ ਸ਼ਲੋਕ ਸਿੱਖ ਧਰਮ ਦੇ ਵਿੱਚ ਲਗਭਗ ਹਰ ਫੰਕਸ਼ਨ, ਹਰ ਪ੍ਰੋਗਰਾਮ ਜਾਂ ਹਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਪੜ੍ਹਿਆ ਜਾਂਦਾ ਹੈ। ਰਾਗੀ ਸਿੰਘ ਅਕਸਰ ਪੜ੍ਹਦੇ ਨੇ, ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਸ ਸਲੋਕ ਨੂੰ ਆਧਾਰ ਬਣਾ ਕੇ ਅਤੇ ਆਪਾਂ ਨੇ ਸਮਝਣਾ ਹੈ ਅੱਜ ਦੇ ਸ਼ਬਦ ਦੀ ਵਿਚਾਰ ਨੂੰ। ਕਰੋ ਕਿਰਪਾ, ਮਨ ਜੇ ਕਿਤੇ ਭਟਕ ਰਿਹਾ ਹੈ ਮਨ ਨੂੰ ਆਵਾਜ਼ ਮਾਰੋ, ਮਨ ਪਰਦੇਸੀ ਵੇ ਪਿਆਰੇ ਆਓ ਘਰੇ ਅਤੇ ਇੱਕ ਵਾਰੀ ਗੱਜ ਕੇ ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ। ਇੱਕ ਵਾਰੀ ਫਿਰ ਕਰੋ ਕਿਰਪਾ, ਸਤਨਾਮ ਸ੍ਰੀ ਵਾਹਿਗੁਰੂ। ਬਸੰਤ ਮਹੱਲਾ ਪੰਜਵਾਂ। ਬਸੰਤ ਸ਼ਬਦ ਆਪਣੇ ਆਪ ਵਿੱਚ ਬੜੀ ਹਰਿਆਵਲ, ਬੜਾ ਖੇੜਾ, ਬੜੀ ਪ੍ਰਸੰਨਤਾ ਛੁਪਾਈ ਬੈਠਾ ਹੈ। ਇਹ ਬਸੰਤ ਰੁੱਤ ਹੈ ਵੀ ਬੜੀ ਮਿੱਠੀ। ਅੱਜ ਕੱਲ੍ਹ ਰਾਗੀ ਸਿੰਘ ਬਸੰਤ ਰਾਗ ਦੇ ਸ਼ਬਦ ਪੜ੍ਹਦੇ ਨੇ,
ਬਸੰਤ ਰੁੱਤ ਦੇ ਵਿੱਚ ਹਰ ਪਾਸੇ ਬਨਸਪਤੀ ਹਰੀ ਭਰੀ ਹੋ ਜਾਂਦੀ ਹੈ, ਫੁੱਲ ਖਿੜ ਜਾਂਦੇ ਨੇ। ਬਹਾਰ ਦੀ ਰੁੱਤ ਹੈ ਇਹ। ਸਾਹਿਬ ਕਹਿੰਦੇ ਇਹ ਬਸੰਤ ਰੁੱਤ ਤੇ ਕਿਤੇ ਰੁੱਤਾਂ ਦੀ ਮੁਹਤਾਜ ਹੈ। ਰੁੱਤ ਬੀਤੀ ਬਸੰਤ ਚਲਾ ਵੀ ਜਾਵੇਗਾ, ਪਤਝੜ ਆ ਵੀ ਸਕਦਾ ਹੈ, ਪਰ ਭਲਿਆ ਐਸਾ ਕਿਉਂ ਨਹੀਂ ਕਰਦਾ ਕਿ ਤੇਰੇ ਅੰਦਰ ਹੀ ਬਸੰਤ ਬਣ ਜਾਵੇ। ਜੇ ਤੂੰ ਅੰਦਰ ਨੂੰ ਬਸੰਤ ਬਣਾ ਲਿਆ ਤੇ ਉਹ ਬਸੰਤ ਰੁੱਤ ਜਦ ਤੱਕ ਦੁਨੀਆਂ ਦੇ ਚ ਰਹੇਗਾ, ਇਹ ਬਸੰਤ ਦੀ ਰੁੱਤ ਤੇਰੇ ਅੰਦਰੋਂ ਖਤਮ ਨਹੀਂ ਹੋਵੇਗੀ। ਇਹ ਖੇੜਾ, ਇਹ ਹਰਿਆਵਲ, ਇਹ ਬਹਾਰ, ਇਹ ਪ੍ਰਸੰਨਤਾ ਤੇਰੇ ਅੰਦਰੋਂ ਕੋਈ ਮੁਕਾ ਨਹੀਂ ਸਕੇਗਾ। ਭਾਵੇਂ ਬਸੰਤ ਰੁੱਤ ਹੀ ਕਿਉਂ ਨਾ ਹੋਵੇ, ਜਦ ਤੱਕ ਫੁੱਲ ਆਪਣੀ ਡਾਲੀ ਨਾਲ, ਆਪਣੇ ਪੌਦੇ ਨਾਲ, ਆਪਣੀ ਜੜ ਨਾਲ ਜੁੜਿਆ ਹੋਇਆ ਹੈ, ਉਦੋਂ ਤੱਕ ਉਹਦੇ ਲਈ ਬਹਾਰ ਹੈ, ਉਦੋਂ ਤੱਕ ਉਹਦੇ ਲਈ ਖੁਸ਼ਬੂ, ਖੇੜਾ, ਹਰਿਆਵਲ ਹੈ। ਪਰ ਜਿਉਂ ਹੀ ਉਹ ਆਪਣੇ ਅਸਲੀ ਤੋਂ ਵੱਖ ਹੋ ਜਾਵੇ, ਉਹਨੂੰ ਤੋੜ ਲਿਆ ਜਾਵੇ ਜਾਂ ਉਹ ਟੁੱਟ ਜਾਵੇ, ਉਦੋਂ ਹੀ ਉਹਨੂੰ ਸੁੱਕਦਿਆਂ ਦੇਰ ਨਹੀਂ ਲੱਗਦੀ। ਅੰਦਰ ਦੀ ਬਸੰਤ ਰੁੱਤ ਹਮੇਸ਼ਾ ਬਣੀ ਰਹਿ ਸਕਦੀ ਹੈ ਜੇ ਤੂੰ ਗੁਰੂ ਤੋਂ ਨਾ ਟੁੱਟੇ, ਜੇ ਤੂੰ ਗੁਰੂ ਨਾਲ ਜੁੜਿਆ ਰਵੇਂ। ਗੁਰੂ ਕਿਰਪਾ ਕਰੇ। ਚਲੋ ਪੰਕਤੀ ਚੇਤੇ ਆ ਗਈ, ਕਹਿ ਦਿਆਂ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਤੁਰੇ ਜਾ ਰਹੇ ਸਨ, ਇੱਕ ਗਾਰਡਨ ਦੇ ਵਿੱਚ ਸੈਰ ਕਰ ਰਹੇ ਸਨ, ਫੁੱਲ ਨੂੰ ਵੇਖਿਆ, ਖਿੜਿਆ ਹੋਇਆ ਸੁੰਦਰ ਫੁੱਲ ਬਗੀਚੇ 'ਚ ਬਸੰਤ ਰੁੱਤ, ਤੇ ਅੰਦਰ ਨੇ ਉਡਾਰੀ ਮਾਰੀ ਤੇ ਫੁੱਲ ਵੱਲੋਂ ਕੁਝ ਬੋਲ ਬੋਲ ਦਿੱਤੇ। ਜਿਸ ਵੇਲੇ ਨਜ਼ਾਰਾ ਵੇਖਿਆ ਕਿ ਉੱਥੇ ਕੋਈ ਰਾਹੀ ਯਾਤਰੀ ਆਇਆ ਹੈ ਤੇ ਲੰਘਦਿਆਂ ਉਹ ਫੁੱਲ ਤੋੜਨ ਲੱਗਾ ਹੈ, ਤੇ ਫੁੱਲ ਦੇ ਅੰਦਰ ਦੀ ਪੁਕਾਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਮਹਿਸੂਸ ਕੀਤੀ ਤੇ ਉਦੋਂ ਹੀ ਕਹਿ ਦਿੱਤਾ ਕਿ ਫੁੱਲ ਪੁਕਾਰ ਕਰ ਰਿਹਾ, ਡਾਲੀ ਨਾਲੋਂ ਨਾ ਤੋੜ ਅਸਾਨੂੰ, ਅਸੀਂ ਹੱਟ ਮਹਿਕ ਦੀ ਲਾਈ। ਐ ਰਾਹੀ, ਐ ਯਾਤਰੀ, ਤੂੰ ਡਾਲੀ ਤੋਂ ਮੈਨੂੰ ਨਾ ਤੋੜ, ਅਸੀਂ ਫੁੱਲਾਂ ਨੇ ਤਾਂ ਮਹਿਕ ਦੀ ਸੁਗੰਧ ਦੀ ਦੁਕਾਨ ਲਾਈ ਹੋਈ ਹੈ, ਡਾਲੀ ਨਾਲੋਂ ਨਾ ਤੋੜ ਅਸਾਨੂੰ, ਅਸੀਂ ਹੱਟ ਮਹਿਕ ਦੀ ਲਾਈ। ਤੇ ਉਹ ਕਹਿੰਦਾ ਹੈ ਭੋਲਿਆ ਤੈਨੂੰ ਕੀ ਪਤਾ, ਤੈਨੂੰ ਤੋੜ ਕੇ ਲੈ ਜਾਵਾਂਗਾ ਤੇ ਜਾ ਕੇ ਡਰਾਇੰਗ ਰੂਮ ਦੇ ਵਿੱਚ ਸੋਹਣੇ ਉਸ ਮਰਤਬਾਨ ਦੇ ਵਿੱਚ ਤੈਨੂੰ ਸਜਾਵਾਂਗਾ, ਤੂੰ ਸੋਹਣੀ ਜਗ੍ਹਾ ਡਰਾਇੰਗ ਰੂਮ ਦਾ ਸ਼ਿੰਗਾਰ ਬਣੇਗਾ। ਫੁੱਲ ਕਹਿੰਦਾ ਤੂੰ ਕੀ ਜਾਣੇ ਮੇਰੇ ਦਰਦ ਨੂੰ, ਜੇ ਤੂੰ ਤੋੜ ਲੈ ਗਇਓ ਅਸਾਨੂੰ, ਇੱਕ ਜੋਗਾ ਰਹਿ ਜਾਸਾਂ, ਜੇ ਤੂੰ ਤੋੜ ਲਿਆ ਮੈਨੂੰ ਤੇ ਫਿਰ ਤੇਰੇ ਇੱਕ ਜੋਗਾ ਹੀ ਰਹਿ ਜਾਵਾਂਗਾ। ਇੱਥੇ ਤਾਂ ਮੈਂ ਕਈਆਂ ਨੂੰ ਖੁਸ਼ਬੂ ਦੇ ਰਿਹਾ, ਕਈਆਂ ਨੂੰ ਸੁਗੰਧ ਦੇ ਰਿਹਾ ਤੇ ਮੈਂ ਵੀ ਸੁਗੰਧ ਨਾਲ ਭਰਿਆ ਹੋਇਆ ਹਾਂ, ਪਰ ਜੇ ਤੂੰ ਤੋੜ ਕੇ ਲੈ ਗਿਆ, ਜੇ ਤੂੰ ਤੋੜ ਲੈ ਗਇਓ ਅਸਾਨੂੰ, ਦੇਖੋ ਉਦੋਂ ਤੇ ਕੋਈ ਵੀ ਖਾਲੀ ਨਹੀਂ ਜਾ ਰਿਹਾ, ਡਾਲੀ ਨਾਲੋਂ ਨਾ ਤੋੜ ਅਸਾਨੂੰ, ਅਸੀਂ ਹੱਟ ਮਹਿਕ ਦੀ ਲਾਈ, ਲੱਖ ਗਾਹਕ ਜੇ ਆ ਕੇ ਸੁੰਘੇ ਖਾਲੀ ਇੱਕ ਨਾ ਜਾਈ, ਇੱਕ ਨੂੰ ਖਾਲੀ ਨਹੀਂ ਮੋੜਾਂਗੇ। ਜੇ ਤੂੰ ਤੋੜ ਲੈ ਗਇਓ ਅਸਾਨੂੰ, ਇੱਕ ਜੋਗਾ ਰਹਿ ਜਾਸਾਂ, ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਮਹਿਕ ਨਸ ਜਾਈ। ਕਹਿੰਦੇ ਉਹ ਵੀ ਕਿੰਨਾ ਕੁ, ਤੇਰੇ ਇੱਕ ਜੋਗਾ ਵੀ ਕਿੰਨਾ ਕੁ ਰਹਾਂਗਾ, ਇੱਕ ਦੋ ਦਿਨ ਚਾਰ ਦਿਨ ਬੀਤਣਗੇ, ਬੇਸ਼ੱਕ ਤੂੰ ਪਾਣੀ ਵੀ ਪਾਇਆ ਹੋਵੇਗਾ, ਪਰ ਮੈਂ ਅਸਲੇ ਤੋਂ ਟੁੱਟ ਗਿਆ, ਆਪਣੀ ਜੜ ਤੋਂ ਵੱਖ ਹੋ ਗਿਆ ਤੇ ਸੁੱਕ ਜਾਵਾਂਗਾ, ਤੇ ਤੂੰ ਹੀ ਉੱਥੋਂ ਚੱਕ ਕੇ ਮੈਨੂੰ ਕੂੜੇ ਦੇ ਢੇਰ ਤੇ ਸਿੱਟ ਦੇਵੇਂਗਾ। ਬਸ ਹਕੀਕਤ ਇਹ ਹੀ ਹੈ ਸਾਡੀ ਵੀ, ਜਦ ਤੱਕ ਅਸੀਂ ਗੁਰੂ ਨਾਲ ਜੁੜੇ ਰਹਿੰਦੇ ਹਾਂ, ਗੁਰੂ ਇੱਕ ਪੌਦਾ ਹੈ, ਇੱਕ ਦਰਖਤ ਹੈ ਤੇ ਇਹਦੀ ਜੜ ਹੈ ਪਰਮਾਤਮਾ ਵਾਹਿਗੁਰੂ, ਇਹਦਾ ਮੂਲ ਹੈ ਪਰਮਾਤਮਾ ਵਾਹਿਗੁਰੂ, ਤੇ ਗੁਰੂ ਸਾਨੂੰ ਵਾਹਿਗੁਰੂ ਨਾਲ ਜੋੜ ਕੇ ਰੱਖਦਾ ਹੈ, ਉੱਥੋਂ ਸਾਨੂੰ ਖੇੜਾ, ਹਰਿਆਵਲ, ਪ੍ਰਸੰਨਤਾ, ਬਹਾਰ,
ਮਿਲਦੀ ਰਹਿੰਦੀ ਹੈ। ਪਰ ਜਿਉਂ ਹੀ ਸਾਨੂੰ ਕੁਝ ਮਨਮੁੱਖ ਲੋਕ ਤੋੜ ਲੈਂਦੇ ਨੇ ਜਾਂ ਘਰ ਦੇ ਬੰਧਨ ਘਰ ਦੇ ਝੰਝਟ ਸਾਨੂੰ ਗੁਰੂ ਤੋਂ ਤੋੜ ਕੇ ਤੇ ਕਹਿ ਦਿੰਦੇ ਨੇ ਸ਼ਿੰਗਾਰ ਦੇਵਾਂਗੇ, ਹੁਣ ਸ਼ਿੰਗਾਰਨਾ ਹੀ ਕਹਿੰਦੇ ਨੇ ਨਾ, ਦੁਨੀਆਂ ਦੀ ਜਿਤਨੀ ਵੀ ਸ਼ਿੰਗਾਰ ਦੀ ਵਸਤੂਆਂ ਨੇ, ਮਨੁੱਖ ਨੂੰ ਘਰ ਨੂੰ ਸ਼ਿੰਗਾਰਨਾ ਆ ਗਿਆ, ਬਾਜ਼ਾਰਾਂ ਨੂੰ ਸ਼ਿੰਗਾਰਨਾ ਆ ਗਿਆ, ਮਹਿਲ ਮਾਰੀਆਂ ਨੂੰ ਸ਼ਿੰਗਾਰਨਾ ਆ ਗਿਆ, ਪਦਾਰਥਾਂ ਨੂੰ ਸ਼ਿੰਗਾਰ ਕੇ। ਅੱਜ ਕੱਲ੍ਹ ਡਿਸਪਲੇ ਕਿਸ ਤਰ੍ਹਾਂ ਕੀਤਾ ਜਾਂਦਾ ਹੈ, ਕਿਸ ਤਰ੍ਹਾਂ ਸ਼ੋਅ ਆਫ ਹੁੰਦਾ ਹੈ, ਤੁਸੀਂ ਵੇਖਦੇ ਹੋ। ਪਦਾਰਥਾਂ ਨੂੰ ਇਉਂ ਸ਼ਿੰਗਾਰ ਕੇ ਰੱਖਿਆ ਜਾਂਦਾ ਹੈ ਕਿ ਵੇਖਣ ਵਾਲੇ ਲੋਕ ਹੈਰਾਨ ਹੋ ਜਾਂਦੇ ਨੇ। ਕੱਪੜੇ ਸੰਵਾਰ ਕੇ ਸ਼ਿੰਗਾਰ ਕੇ ਪਾਉਣੇ ਵੀ ਆ ਗਏ। ਸਾਰਾ ਕੁਝ ਇਹ ਪਸਾਰਾ ਜਿਸ ਦੇ ਲਈ ਸੀ ਉਹਨੂੰ ਸੰਵਾਰਨਾ ਬੰਦਾ ਭੁੱਲ ਗਿਆ। ਉਹ ਕੀ ਸੀ? ਉਹ ਸੀ ਜੀਵਨ। ਹੁਣ ਜੇ ਜੀਵਨ ਦੀ ਗੱਲ ਕਰਦੇ ਹਾਂ ਤੇ ਸਵਾਲ ਖੜਾ ਹੁੰਦਾ ਹੈ, ਜੀਵਨ ਮਿਲਿਆ ਕਿੱਥੋਂ ਹੈ? ਜੀਵਨ ਮਿਲਿਆ ਕਿੱਥੋਂ ਹੈ? ਤੇ ਸਾਹਿਬ ਕਹਿੰਦੇ, ਜੀਵਨੋਂ ਮੈਂ ਜੀਵਨ ਪਾਇਆ। ਗੁਰਮੁਖ, ਇਹ ਜੀਵਨ ਕਿੱਥੋਂ ਮਿਲਿਆ ਹੈ? ਕਹਿੰਦੇ ਜੀਵਨ ਜੀਵਨ ਦੇ ਵਿੱਚੋਂ ਹੀ ਮਿਲਿਆ ਹੈ। ਕਿਸ ਜੀਵਨ ਵਿੱਚੋਂ ਮਿਲਿਆ ਹੈ? ਮਾਲਕ ਵਾਹਿਗੁਰੂ, ਉਹ ਐਸਾ ਮਹਾਨ ਜੀਵਨ ਹੈ ਜਿਸ ਦੇ ਜੀਵਨ ਵਿੱਚੋਂ ਇਹ ਸਾਰੇ ਜੀਵ ਪੈਦਾ ਹੋਏ ਨੇ, ਇਹਨਾਂ ਨੂੰ ਜੀਵਨ ਮਿਲ ਰਿਹਾ ਹੈ। ਪਰ ਜਿਸ ਤਰ੍ਹਾਂ ਤੁਸੀਂ ਵੇਖਦੇ ਹੋ ਨਾ, ਕੋਈ ਬੰਦਾ ਕਿਤੇ ਕੋਈ ਗੱਲ ਕਰਦਾ ਹੈ, ਉਹ ਗੱਲ ਅੱਗੇ ਤੁਰਦੀ ਹੈ ਤੇ ਦੂਜੇ ਤੱਕ ਪਹੁੰਚਦਿਆਂ ਪਹੁੰਚਦਿਆਂ ਉਹ ਬਦਲ ਜਾਂਦੀ ਹੈ, ਉਸ ਤੋਂ ਹੋਰ ਅੱਗੇ ਤੁਰਦੀ ਹੈ, ਹੋਰ ਬਦਲ ਜਾਂਦੀ ਹੈ। ਬਿਲਕੁਲ ਇਉਂ ਸਾਡੇ ਨਾਲ ਹੋਇਆ ਹੈ। ਮਾਲਕ ਵਾਹਿਗੁਰੂ ਜੀ ਤੋਂ ਜੀਵਨ ਮਿਲਿਆ ਸੀ, ਪਰ ਜਿਉਂ ਜੀਵਨ ਅੱਗੇ ਤੁਰਿਆ ਇਹ ਬਦਲ ਗਿਆ, ਇਹ ਜੀਵਨ ਬਦਲ ਗਿਆ। ਕਿਸੇ ਵੀ ਗੱਲ ਦਾ ਕੋਈ ਬੇਸ ਹੁੰਦਾ ਹੈ, ਜਿਸ ਤਰ੍ਹਾਂ ਸਮੁੰਦਰ ਪਾਣੀ ਦਾ ਬੇਸ ਹੈ, ਸਮੁੰਦਰ ਵਿੱਚੋਂ ਪਾਣੀ ਬੁਖਾਰਾਤ ਬਣ ਕੇ ਉੱਡਦਾ ਹੈ, ਬੱਦਲ ਬਣਦਾ ਵਰਸਦਾ ਹੈ ਤੇ ਹਰ ਪਾਸੇ ਧਰਤੀ ਨੂੰ ਹਰਿਆਵਲ ਦਿੰਦਾ ਹੈ, ਪਰ ਫਿਰ ਦੌੜਦਾ ਹੈ ਸਮੁੰਦਰ ਵੱਲ। ਜਿਹੜਾ ਸਮੁੰਦਰ ਤੱਕ ਪਹੁੰਚ ਗਿਆ ਉਹਦੀ ਯਾਤਰਾ ਸਫਲੀ ਹੋ ਜਾਂਦੀ ਹੈ, ਉਹਦਾ ਜੀਵਨ ਸਫਲ ਹੋ ਜਾਂਦਾ ਹੈ। ਬਿਲਕੁਲ ਇਉਂ ਮਨੁੱਖ ਦੀ ਵੀ ਯਾਤਰਾ ਹੈ। ਜਿਸ ਤਰ੍ਹਾਂ ਪਾਣੀ ਸਮੁੰਦਰ ਵਿੱਚੋਂ ਉੱਡਿਆ ਤੇ ਅਖੀਰ ਉੱਥੇ ਪੁੱਜਣਾ ਹੈ, ਬਿਲਕੁਲ ਇਉਂ ਜਿੱਥੋਂ ਜੀਵਨ ਮਿਲਿਆ ਹੈ ਉੱਥੇ ਫਿਰ ਵਾਪਸ ਉਸੇ ਵਿੱਚ ਸਮਾ ਜਾਵੇ, ਸਮਾਵੇਗਾ ਤਾਂ ਜੇ ਉਹਦੇ ਵਰਗਾ ਬਣ ਜਾਵੇ ਤੇ ਫਿਰ ਯਾਤਰਾ ਸਫਲੀ ਹੋ ਜਾਵੇਗੀ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਤੇ ਉਸ ਪਾਣੀ ਨੂੰ ਜੋ ਉੱਡਿਆ ਸੀ ਬੱਦਲ ਬਣ ਕੇ, ਉਹਨੇ ਹੋ ਸਕਦਾ ਕਈਆਂ ਦਾ ਭਲਾ ਕੀਤਾ, ਪਰ ਉਹਦੀ ਸਮੁੰਦਰ ਤੱਕ ਪਹੁੰਚ ਕਿਸ ਤਰ੍ਹਾਂ ਹੋਈ? ਕਿਉਂਕਿ ਉਹਨੇ ਦਰਿਆ ਦੀ ਸੰਗਤ ਕਰ ਲਈ। ਗੁਰ ਦਰਿਆ, ਉਹ ਗੁਰੂ ਵੀ ਦਰਿਆ ਹੈ, ਉਧਰ ਦਰਿਆ ਦੀ ਨਦੀ ਦੀ ਸੰਗਤ ਇਸ ਪਾਣੀ ਨੇ ਕਰ ਲਈ, ਉਹਦੀ ਪਹੁੰਚ ਆਪਣੇ ਅਸਲੇ ਸਮੁੰਦਰ ਤੱਕ ਹੋ ਗਈ। ਬਿਲਕੁਲ ਇਉਂ ਜਿਸ ਗੁਰਸਿੱਖ ਨੇ ਗੁਰੂ ਦਰਿਆ ਦੀ ਸੰਗਤ ਕਰ ਲਈ, ਉਸ ਦੀ ਵੀ ਪਹੁੰਚ ਉਸ ਵਾਹਿਗੁਰੂ ਤੱਕ ਹੋ ਗਈ। ਜਿਹੜਾ ਪਾਣੀ ਕਿਤੇ ਲੋਭ ਲਾਲਚ ਚ ਆ ਗਿਆ, ਧੋਖੇ ਵਿੱਚ ਆ ਗਿਆ, ਉਹਨੇ ਕਿਤੇ ਛੱਪੜਾਂ ਦੀ ਸੰਗਤ ਕਰ ਲਈ, ਕਿਤੇ ਟੋਏ ਟਿੱਬਿਆਂ ਵਿੱਚ ਰੁਕ ਗਿਆ, ਉਹਦੀ ਯਾਤਰਾ ਲੰਮੀ ਹੋ ਗਈ। ਉਹ ਫਿਰ ਸੁੱਕਿਆ, ਗੰਦਾ ਹੋਇਆ, ਫਿਰ ਦੁਬਾਰਾ ਉੱਡਿਆ, ਫਿਰ ਵਰਸਿਆ, ਫਿਰ ਕਿਤੇ ਜਾ ਕੇ ਜੇ ਦਰਿਆ ਦੀ ਸੰਗਤ ਮਿਲ ਜਾਵੇ ਤੇ ਪਹੁੰਚ ਸਮੁੰਦਰ ਤੱਕ ਹੋ ਸਕਦੀ ਹੈ। ਬਿਲਕੁਲ ਇਉਂ ਸਾਡੀ ਹਾਲਤ ਹੈ। ਜਿਹੜਾ ਮਨੁੱਖ ਕਿਤੇ ਦੇਹਧਾਰੀ ਗੁਰੂਆਂ ਦੀ ਸੰਗਤ ਵਿੱਚ ਫਸ ਗਿਆ, ਕਬਰਾਂ ਮੜੀਆਂ ਮਸਾਣਾਂ ਜਾਦੂ ਟੋਨੇ ਕਰਨ ਵਾਲੇ ਤਾਂਤਰਿਕ ਛੱਪੜ ਉਹਨਾਂ ਵਿੱਚ ਫਸ ਗਿਆ ਕਿਸੇ ਲੋਭ ਲਾਲਚ ਦੇ ਕਰਕੇ, ਫਿਰ ਉਹ ਗੰਦਾ ਹੋਇਆ। ਕਈ ਪ੍ਰਕਾਰ ਦੇ ਇਲਜ਼ਾਮ, ਕਈ ਪ੍ਰਕਾਰ ਦੇ ਧੋਖੇ, ਉਸ ਤੋਂ ਬਾਅਦ ਫਿਰ ਮਰਿਆ, ਭਾਵ ਕਿ ਸੁੱਕਿਆ, ਫਿਰ ਜੰਮਿਆ। ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਗਜਮੀਨ ਕੁਰੰਗਾ,
ਬਸ ਇਉਂ ਭਟਕਦਿਆਂ ਭਟਕਦਿਆਂ ਜੇ ਫਿਰ ਗੁਰੂ ਦੀ ਸੰਗਤ ਪ੍ਰਾਪਤ ਹੋ ਜਾਵੇ ਤੇ ਗੁਰੂ ਦਰਿਆ ਉੱਥੇ ਤੱਕ ਪਹੁੰਚਾ ਸਕਦਾ ਏ ਜਿੱਥੋਂ ਇਹ ਆਇਆ ਹੈ। ਮਾਲਕ ਵਾਹਿਗੁਰੂ ਜੀ ਦੇ ਜੀਵਨ ਦੇ ਚ ਖੇੜਾ ਏ, ਪ੍ਰਸੰਨਤਾ ਏ, ਹਰਿਆਵਲ ਹੈ, ਗੁਣ ਹੀ ਗੁਣ ਨੇ। ਮਾਲਕ ਵਾਹਿਗੁਰੂ ਦਾ ਜੀਵਨ ਗੁਣਾਂ ਨਾਲ ਭਰਪੂਰ ਹੈ। ਜੀਵਨ ਤੇ ਉੱਥੋਂ ਹੀ ਮਿਲਿਆ ਸੀ, ਜੀਵਨ ਤੇ ਉੱਥੋਂ ਹੀ ਮਿਲਿਆ ਸੀ, ਪਰ ਕਾਰਨ ਕੀ ਹੋਇਆ ਕਿ ਜੀਵਨ ਇਤਨਾ ਗੰਦਾ ਹੋ ਗਿਆ ਸਾਡਾ ਕਿ ਔਗੁਣਾਂ ਤੋਂ ਇਲਾਵਾ ਕੁਝ ਵੀ ਨਹੀਂ ਹੈ। ਇੱਥੇ ਇੱਥੇ ਸਾੜਾ ਏ, ਇੱਥੇ ਜੈਲਸ ਹੈ, ਇੱਥੇ ਵੈਰ ਵਿਰੋਧ ਨੇ, ਇੱਥੇ ਅੰਦਰ ਤਪਦਾ ਏ, ਹਰ ਵੇਲੇ ਦੂਜੇ ਦਾ ਬੁਰਾ ਕਰਨਾ ਇਹੀ ਸੋਚਦਾ ਏ। ਤੇ ਕਿਤੇ ਨਾ ਕਿਤੇ ਅਸੀਂ ਉਸ ਜੀਵਨ ਨੂੰ ਭੁੱਲ ਗਏ ਹਾਂ ਜਿੱਥੋਂ ਇਹ ਜੀਵਨ ਮਿਲਿਆ ਸੀ। ਬਹੁਤ ਡੂੰਘੀ ਵਿਚਾਰ, ਇਹਨੂੰ ਥੋੜ੍ਹਾ ਜਿਹਾ ਪਕੜਨਾ। ਜੀਵਨ ਮਿਲਿਆ ਕਿੱਥੋਂ ਹੈ? ਜੀਵਨ ਮਿਲਿਆ ਪਰਮਾਤਮਾ ਵਾਹਿਗੁਰੂ ਤੋਂ ਹੈ, ਪਰ ਇਹ ਚੱਲਦਾ ਕਿਸ ਤਰ੍ਹਾਂ ਹੈ, ਇਹਦਾ ਵਸੀਲਾ ਕੀ ਹੈ? ਇਹ ਗੁਰੂ ਨਾਨਕ ਦੇਵ ਸਾਹਿਬ ਸਤਿਗੁਰੂ ਜੀ ਨੇ ਇਸ ਸ਼ਲੋਕ ਦੇ ਚ ਖੋ ਲਿਆ ਹੈ। ਕਹਿੰਦੇ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਣ ਗੁਰੂ, ਪਵਣ ਗੁਰੂ ਕਿਸ ਤਰ੍ਹਾਂ ਹੋ ਗਿਆ, ਪਾਣੀ ਪਿਤਾ ਕਿਸ ਤਰ੍ਹਾਂ ਹੋ ਗਿਆ, ਸਵਾਲ ਤੇ ਖੜਾ ਹੁੰਦਾ ਹੈ। ਮਾਤਾ ਧਰਤ ਮਹਤ, ਮਹਤ ਦਾ ਅਰਥ ਹੁੰਦਾ ਹੈ ਵੱਡਾ ਜਾਂ ਵੱਡੀ, ਤੇ ਧਰਤੀ ਵੱਡੀ ਕਿਸ ਤਰ੍ਹਾਂ ਹੋ ਗਈ। ਜੇ ਸੌਖੇ ਸ਼ਬਦਾਂ ਵਿੱਚ ਇਹਨੂੰ ਇਉਂ ਲਓ ਨਾ, ਇੱਕ ਬੁੱਢਾ ਬੰਦਾ ਬੈਠਾ ਨਜ਼ਰ ਆ ਰਿਹਾ। ਬੁੱਢੇ ਤੋਂ ਪਹਿਲਾਂ ਉਹ ਕੀ ਸੀ? ਜਵਾਨ। ਜਵਾਨ ਤੋਂ ਪਹਿਲਾਂ ਉਹ ਕੀ ਸੀ? ਬੱਚਾ। ਬੱਚੇ ਤੋਂ ਪਹਿਲਾਂ ਕੀ ਸੀ? ਮਾਂ ਦੇ ਗਰਭ ਦੇ ਵਿੱਚ ਇੱਕ ਮਾਸ ਦਾ ਲੋਥੜਾ। ਉਸ ਤੋਂ ਪਹਿਲਾਂ ਕੀ ਸੀ? ਉਹ ਉਸ ਤੋਂ ਪਹਿਲਾਂ ਬਿੰਦ, ਤੇ ਬਿੰਦ ਤੋਂ ਪਹਿਲਾਂ ਕੀ ਸੀ? ਖੂਨ। ਬਿੰਦ ਦਾ ਅਰਥ ਪਿਤਾ ਦਾ ਪਾਣੀ। ਜਦ ਮਾਤਾ ਪਿਤਾ ਦਾ ਮੇਲ ਹੁੰਦਾ ਹੈ ਤੇ ਔਲਾਦ ਦੀ ਉਤਪਤੀ ਹੁੰਦੀ ਹੈ। ਬਿੰਦ ਖੂਨ ਤੋਂ ਬਣਦਾ ਹੈ, ਤੇ ਖੂਨ ਕਿਸ ਤੋਂ ਬਣਦਾ ਹੈ? ਖੂਨ ਖੁਰਾਕ ਤੋਂ, ਜੋ ਖੁਰਾਕ ਅਸੀਂ ਖਾਂਦੇ ਹਾਂ। ਤੇ ਖੁਰਾਕ ਕਿੱਥੋਂ ਪੈਦਾ ਹੁੰਦੀ ਹੈ? ਖਾਕ ਤੋਂ, ਮਿੱਟੀ ਤੋਂ। ਫਿਰ ਇਹਨੂੰ ਥੋੜ੍ਹਾ ਉਲਟੇ ਤਰੀਕੇ ਨਾਲ ਸਮਝੀਏ। ਪਹਿਲਾਂ ਖਾਕ, ਭਾਵ ਕੀ? ਮਿੱਟੀ। ਖਾਕ ਤੋਂ ਖੁਰਾਕ, ਕਿਉਂਕਿ ਜਿਤਨਾ ਵੀ ਖਾਣਾ ਪ੍ਰਾਪਤ ਹੋ ਰਿਹਾ ਕਿਸੇ ਵੀ ਰੂਪ ਵਿੱਚ, ਉਹ ਮਿੱਟੀ ਤੋਂ ਹੀ ਪ੍ਰਾਪਤ ਹੋ ਰਿਹਾ ਹੈ। ਪਹਿਲਾਂ ਮਿੱਟੀ, ਖਾਕ, ਖਾਕ ਤੋਂ ਖੁਰਾਕ, ਖੁਰਾਕ ਤੋਂ ਖੂਨ, ਖੁਰਾਕ ਤੋਂ ਹੀ ਬਲੱਡ ਬਣਦਾ ਹੈ, ਖੁਰਾਕ ਤੋਂ ਖੂਨ, ਖੂਨ ਤੋਂ ਫਿਰ ਵੀਰਜ, ਬਿੰਦ, ਤੇ ਬਿੰਦ ਤੋਂ ਫਿਰ ਬੀਜ ਮਾਂ ਰੂਪੀ ਖੇਤ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਮਾਂ ਦੇ ਖੂਨ ਵਿੱਚੋਂ ਬੱਚੇ ਦਾ ਸਰੂਪ ਬਣਨਾ, ਮਾਸ ਦਾ ਲੋਥੜਾ ਬਣਨਾ, ਫਿਰ ਬੱਚੇ ਨੇ ਜਨਮ ਲੈਣਾ, ਬਚਪਨ, ਬਚਪਨ ਤੋਂ ਬਾਅਦ ਜਵਾਨੀ, ਜਵਾਨੀ ਤੋਂ ਬਾਅਦ ਬੁਢਾਪਾ, ਤੇ ਬੁਢਾਪੇ ਤੋਂ ਬਾਅਦ ਫਿਰ ਖਾਕ, ਫਿਰ ਮਿੱਟੀ। ਭਾਵੇਂ ਉਹਨੂੰ ਦਫਨਾ ਦਿਓ ਮਰਨ ਤੋਂ ਬਾਅਦ, ਭਾਵੇਂ ਦਫਨਾ ਦਿਓ, ਭਾਵੇਂ ਸਾੜ ਦਿਓ, ਮਿੱਟੀ ਹੋ ਜਾਂਦਾ ਹੈ ਨਾ। ਤੇ ਸਾਹਿਬ ਕਹਿੰਦੇ ਕਿ ਮਾਂ ਤੋਂ ਤੇਰਾ ਜਨਮ ਹੋਇਆ ਹੈ, ਮਾਤਾ ਪਿਤਾ ਤੋਂ ਜਨਮ ਹੋਇਆ ਹੈ। ਆਪਾਂ ਗੱਲ ਨੂੰ ਸਮਝਣਾ ਹੈ, ਪਵਣ ਗੁਰੂ ਕਿਸ ਤਰ੍ਹਾਂ ਹੈ, ਪਾਣੀ ਪਿਤਾ ਕਿਸ ਤਰ੍ਹਾਂ ਹੈ, ਤੇ ਮਾਤਾ ਧਰਤੀ ਕਿਸ ਤਰ੍ਹਾਂ ਹੈ। ਇਸ ਗੱਲ ਨੂੰ ਇਉਂ ਸਮਝ ਲਓ ਕਿ ਜਦ ਤੱਕ ਕੋਈ ਵੀ ਮਨੁੱਖ ਮਾਂ ਦੇ ਗਰਭ ਵਿੱਚ ਨਾ ਟਿਕੇ, ਤਦ ਤੱਕ ਉਹਨੂੰ ਸੰਸਾਰ ਵਿੱਚ ਪ੍ਰਵੇਸ਼ ਨਹੀਂ ਮਿਲ ਸਕਦਾ, ਐਂਟਰੀ ਨਹੀਂ ਮਿਲ ਸਕਦੀ। ਮਾਂ ਦੇ ਗਰਭ ਤੋਂ ਬਿਨਾਂ ਸੰਸਾਰ ਵਿੱਚ ਪ੍ਰਵੇਸ਼ ਨਹੀਂ ਮਿਲਦਾ, ਤੇ ਗੁਰੂ ਦੀ ਸੰਗਤ ਤੋਂ ਬਿਨਾਂ, ਗੁਰੂ ਦੇ ਗਰਭ ਤੋਂ ਬਿਨਾਂ ਨਿਰੰਕਾਰ ਵਿੱਚ ਪ੍ਰਵੇਸ਼ ਨਹੀਂ ਮਿਲਦਾ, ਨਿਰੰਕਾਰ ਵਿੱਚ ਐਂਟਰੀ ਨਹੀਂ ਮਿਲਦੀ। ਸਤਿਗੁਰੂ ਜੀ ਨੇ ਇਹਨਾਂ ਤਿੰਨਾਂ ਗੱਲਾਂ ਨੂੰ ਬਹੁਤ ਗੁਹਜ ਢੰਗ ਨਾਲ ਸਮਝਾਇਆ ਹੈ। ਪਵਣ ਗੁਰੂ,
ਪਾਣੀ ਪਿਤਾ ਮਾਤਾ ਧਰਤ ਮਹਤ। ਕਹਿੰਦੇ ਜਿਸ ਮਾਂ ਤੋਂ ਸਾਨੂੰ ਜਨਮ ਮਿਲਿਆ ਉਹ ਮਾਂ ਕਿੱਥੋਂ ਪੈਦਾ ਹੋਈ? ਉਹ ਮਾਂ ਵੀ ਧਰਤੀ ਵਿੱਚੋਂ ਹੀ ਪੈਦਾ ਹੋਈ, ਮਿੱਟੀ ਵਿੱਚੋਂ ਹੀ ਪੈਦਾ ਹੋਈ। ਇਹ ਜੋ ਸਰੀਰ ਬਣਿਆ ਹੈ ਇਹ ਪੰਜ ਤੱਤਾਂ ਦਾ ਹੈ, ਪਰ ਇਹਦੇ ਚ ਮਿੱਟੀ ਦੀ ਵੀ ਬਹੁਤ ਪ੍ਰਧਾਨਤਾ ਹੈ। ਮਾਂ ਮਿੱਟੀ ਵਿੱਚੋਂ ਹੀ ਪੈਦਾ ਹੋਈ ਹੈ, ਪਰ ਮਾਂ ਤੋਂ ਵੀ ਵੱਡੀ ਧਰਤੀ ਮਾਂ ਕਿਉਂ ਹੈ? ਤੁਸੀਂ ਕਦੀ ਵੇਖੋ ਜਦ ਵੀ ਮਾਂ ਬਹੁਤ ਲਾਡ ਪਿਆਰ ਕਰਦਿਆਂ ਬੱਚੇ ਨੂੰ ਸੰਭਾਲਦੀ ਸੰਭਾਲਦੀ ਥੱਕ ਜਾਵੇ ਨਾ, ਉਦੋਂ ਫਿਰ ਥੱਲੇ ਰੱਖ ਦਿੰਦੀ ਹੈ, ਥੱਲੇ ਰੱਖਦੀ ਹੈ ਤੇ ਮਿੱਟੀ ਕਹਿੰਦੀ ਹੈ ਤੂੰ ਥੱਕ ਗਈ ਹੈ, ਮੈਂ ਨਹੀਂ ਥੱਕਾਂਗੀ, ਮੈਂ ਸੰਭਾਲਾਂਗੀ। ਜਿਤਨਾ ਕੁਝ ਵੀ ਸਾਡਾ ਟਿੱਕਿਆ ਹੋਇਆ ਮਿੱਟੀ ਦੇ ਉੱਪਰ ਟਿੱਕਿਆ ਹੋਇਆ, ਧਰਤੀ ਦੇ ਉੱਪਰ ਟਿੱਕਿਆ ਹੋਇਆ। ਮਾਤਾ ਧਰਤ ਮਹਤ, ਮਾਂ ਦੇ ਕੋਲ ਹੋ ਸਕਦਾ ਖੁਰਾਕ ਦੀ ਘਾਟ ਹੋ ਜਾਵੇ, ਪਰ ਧਰਤੀ ਮਾਤਾ ਕੋਲ ਖੁਰਾਕ ਦੀ ਘਾਟ ਕਦੀ ਵੀ ਨਹੀਂ ਹੁੰਦੀ। ਇੱਕ ਸਮਾਂ ਹੁੰਦਾ ਹੈ ਕਿ ਮਾਂ ਦੀ ਗੋਦ ਛਿੰਨ ਵੀ ਸਕਦੀ ਹੈ, ਕੋਈ ਖੋ ਵੀ ਸਕਦਾ ਹੈ, ਜਾਂ ਮਾਂ ਆਪ ਵੀ ਖਤਮ ਹੋ ਸਕਦੀ ਹੈ, ਪਰ ਕਹਿੰਦੇ ਹਰ ਵੇਲੇ ਧਰਤੀ ਮਾਤਾ ਸਾਨੂੰ ਸੰਭਾਲਦੀ ਹੈ। ਜਨਮ ਦੇਣ ਲੱਗਿਆਂ ਵੀ ਉਹਦੀ ਮਹਾਨਤਾ ਹੈ, ਤੇ ਜਦ ਬੰਦਾ ਖਤਮ ਹੋ ਜਾਂਦਾ ਹੈ, ਖਾਕ ਹੋ ਜਾਂਦਾ ਹੈ, ਉਦੋਂ ਵੀ ਉਹ ਮਿੱਟੀ ਹੀ ਕਬਰ ਦੇ ਰੂਪ ਵਿੱਚ ਉਹਨੂੰ ਸੰਭਾਲ ਲੈਂਦੀ ਹੈ। ਸ਼ਮਸ਼ਾਨ ਘਾਟ ਸਾੜ ਦਿੱਤਾ ਜਾਵੇ, ਮਿੱਟੀ ਹੀ ਉਹਨੂੰ ਆਪਣੇ ਚ ਰਲਾ ਲੈਂਦੀ ਹੈ। ਕਹਿੰਦੇ ਇਸ ਕਰਕੇ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਇਹ ਧਰਤੀ ਮਾਤਾ ਵੱਡੀ ਮਾਤਾ ਹੈ। ਪਰ ਇਹ ਗੱਲ ਯਾਦ ਰੱਖ ਕਿ ਦੁਨਿਆਵੀ ਮਾਂ ਤੋਂ ਬਿਨਾਂ ਵੀ ਤੈਨੂੰ ਸੰਸਾਰ ਵਿੱਚ ਪ੍ਰਵੇਸ਼ ਨਹੀਂ ਮਿਲ ਸਕਦਾ। ਭਾਵੇਂ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਹੈ, ਕਈ ਪ੍ਰਕਾਰ ਨਾਲ ਯਤਨ ਕੀਤੇ ਜਾਂਦੇ ਨੇ ਬੱਚੇ ਦਾ ਜਨਮ ਹੋਵੇ, ਜਿਸ ਮਾਂ ਬਾਪ ਕੋਲ ਔਲਾਦ ਨਹੀਂ ਹੈ, ਅੱਜ ਤੇ ਕਿਰਾਏ ਦੀ ਗੋਦ ਕੁੱਖ ਵੀ ਲਈ ਜਾਂਦੀ ਹੈ, ਪਰ ਫਿਰ ਵੀ ਮਾਂ ਦੀ ਲੋੜ ਪੈਂਦੀ ਹੈ। ਮਾਂ ਤੋਂ ਬਿਨਾਂ ਹੁਣ ਤੱਕ ਵੀ ਬੱਚੇ ਦਾ ਜਨਮ ਨਹੀਂ ਹੋ ਸਕਦਾ। ਗੱਲ ਨੂੰ ਸਮਝ ਲੈਣਾ, ਮਾਂ ਦੇ ਗਰਭ ਤੋਂ ਬਿਨਾਂ ਸੰਸਾਰ ਵਿੱਚ ਪ੍ਰਵੇਸ਼ ਨਹੀਂ, ਤੇ ਗੁਰੂ ਤੋਂ ਬਿਨਾਂ ਨਿਰੰਕਾਰ ਵਿੱਚ ਪ੍ਰਵੇਸ਼ ਨਹੀਂ, ਗੁਰੂ ਦੀ ਅਤ ਲੋੜ ਹੈ। ਹੁਣ ਥੋੜ੍ਹਾ ਜਿਹਾ ਸਮਝ ਲਈਏ, ਇਹ ਗੱਲ ਤਾਂ ਸ਼ਾਇਦ ਸਮਝ ਆ ਗਈ ਹੋਵੇਗੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮਾਂ ਦੀ ਗੱਲ ਸਮਝ ਆ ਗਈ, ਪਿਤਾ ਦੀ ਗੱਲ, ਪਿਤਾ ਪਾਣੀ ਕਿਸ ਤਰ੍ਹਾਂ ਹੈ? ਜਿਸ ਤਰ੍ਹਾਂ ਗੁਰਬਾਣੀ ਦੇ ਚ ਕਿਹਾ ਗਿਆ ਮਾਂ ਕੀ ਰਕਤ ਪਿਤਾ ਬਿੰਦ ਧਾਰਾ ਮੂਰਤ ਸੂਰਤ ਕਰ ਆਪਾਰਾ। ਮਾਂ ਕੀ ਰਕਤ, ਮਾਂ ਦਾ ਖੂਨ, ਪਿਤਾ ਬਿੰਦ ਧਾਰਾ ਪਿਤਾ ਦਾ ਬਿੰਦ, ਜਿਹਨੂੰ ਗੁਰਬਾਣੀ ਦੇ ਚ ਕਈ ਜਗ੍ਹਾ ਪਾਣੀ ਨਾਲ ਤੁਲਨਾ ਵੀ ਦਿੱਤੀ ਗਈ ਹੈ, ਵੀ ਪਿਤਾ ਦੇ ਪਾਣੀ ਦੀ ਬੂੰਦ ਤੇ ਮਾਂ ਦੇ ਰਕਤ ਵਿੱਚੋਂ ਇਸ ਬੱਚੇ ਦਾ ਜਨਮ ਹੋਇਆ। ਤੇ ਵੈਸੇ ਵੀ ਪਾਣੀ ਜੀਵਨ ਦਿੰਦਾ ਹੈ, ਪਿਤਾ ਦੇ ਪਾਣੀ ਵਿੱਚੋਂ ਹੀ ਜੀਵਨ ਮਿਲਿਆ, ਪੰਜ ਤੱਤਾਂ ਦਾ ਸਰੀਰ ਹੈ ਨਾ, ਇਸ ਕਰਕੇ ਕਹਿੰਦੇ ਨੇ ਪਾਣੀ ਪਿਤਾ। ਹੁਣ ਇਹ ਵੀ ਗੱਲ ਸਮਝ ਆ ਗਈ ਹੋਵੇਗੀ ਕਿ ਪਿਤਾ ਦੇ ਪਾਣੀ ਬਿੰਦ ਤੋਂ ਬਿਨਾਂ ਵੀ ਬੱਚੇ ਦਾ ਜਨਮ ਨਹੀਂ ਹੋ ਸਕਦਾ। ਇਸ ਲਈ ਪਾਣੀ ਪਿਤਾ ਦੀ ਲੋੜ ਹੈ, ਪਰ ਸਵਾਲ ਖੜਾ ਹੋਇਆ ਪਵਨ ਗੁਰੂ ਕਿਸ ਤਰ੍ਹਾਂ ਹੈ? ਤੁਸੀਂ ਵੇਖੋ, ਬੱਚਾ ਭਾਵੇਂ ਮਾਂ ਦੇ ਗਰਭ ਵਿੱਚ ਟਿਕੇ, ਅੰਦਰ ਵੀ ਉਹਦੇ ਜੋ ਸਵਾਸ ਚੱਲਣੇ ਆਰੰਭ ਹੁੰਦੇ ਨੇ ਉਹ ਮਾਂ ਤੋਂ ਆਕਸੀਜਨ ਪ੍ਰਾਪਤ ਹੁੰਦੀ ਹੈ, ਉਹਨੂੰ ਮਾਂ ਦੇ ਰਾਹੀਂ ਜੀਵਨ ਮਿਲ ਰਿਹਾ ਹੁੰਦਾ ਹੈ। ਪਰ ਜਿਉਂ ਹੀ ਜਨਮ ਲੈਂਦਾ ਹੈ, ਮਾਂ ਬਾਪ ਦੇ ਰਾਹੀਂ ਜਨਮ ਮਿਲਿਆ, ਸਰੀਰ ਬਣਿਆ, ਪਰ ਇਹਨੇ ਚਲਾਉਣ ਲਈ ਪਾਉਣ ਦੀ ਲੋੜ ਹੈ ਆਕਸੀਜਨ। ਜੇ ਬੱਚਾ ਜਨਮ ਲਵੇ ਤੇ ਉਹਨੂੰ ਆਕਸੀਜਨ ਨਾ ਮਿਲੇ, ਪਵਨ ਨਾ ਮਿਲੇ, ਉਸੇ ਵੇਲੇ ਉਹਦੀ ਮੌਤ ਹੈ। ਕਈ ਬੱਚੇ ਚੰਗੀ ਤਰ੍ਹਾਂ ਆਕਸੀਜਨ ਨਹੀਂ ਲੈ ਪਾਉਂਦੇ ਤੇ ਉਹਨਾਂ ਨੂੰ ਨਰਸਰੀ 'ਚ ਰੱਖ ਦਿੱਤਾ ਜਾਂਦਾ ਹੈ। ਡਾਕਟਰ ਐਸੇ ਯਤਨ ਕਰਦੇ ਨੇ ਕਿ ਇਹਨੂੰ ਪੂਰੀ ਆਕਸੀਜਨ ਪ੍ਰਾਪਤ ਹੋਵੇ, ਨਹੀਂ ਤੇ ਜੀਵਨ ਖਤਮ ਹੋ ਜਾਵੇਗਾ। ਜੀਵਨ ਨੂੰ ਚਲਾਉਣ ਲਈ ਪਾਉਣ ਦੀ ਲੋੜ ਹੈ, ਤੇ ਯਾਦ ਰੱਖਾਂ ਜੀਵਨ ਨੂੰ ਬਣਾਉਣ ਲਈ
ਗੁਰੂ ਦੀ ਲੋੜ ਹੈ। ਪਾਉਣ ਤੋਂ ਬਿਨਾਂ ਵੀ ਬੰਦੇ ਦੀ ਮੌਤ ਹੈ ਤੇ ਗੁਰੂ ਪਾਉਣ ਤੋਂ ਬਿਨਾਂ ਵੀ ਬੰਦੇ ਦੀ ਮੌਤ ਹੈ। ਜਿਤਨੇ ਵੀ ਲੋਕ ਤੁਰੇ ਫਿਰਦੇ ਨੇ, ਸਤਿਗੁਰੂ ਜੀ ਨੇ ਇੱਕ ਗੱਲ ਕਹਿ ਦਿੱਤੀ, ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ ਮਿਰਥਕ ਕਹੀਆਂ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਕੋਈ ਹੋ ਸਕਦਾ ਹੈ ਅਤ ਸੋਹਣਾ, ਅਤ ਸੁੰਦਰ, ਕੁਲੀਨ ਉੱਚੀ ਕੁਲ ਵਾਲਾ, ਚਤੁਰ ਚਲਾਕ ਬੜਾ, ਮੁੱਖ ਗਿਆਨੀ ਜ਼ੁਬਾਨ ਨਾਲ ਗਿਆਨ ਦੀਆਂ ਗੱਲਾਂ ਕਰਨ ਵਾਲਾ ਤੇ ਧਨਵੰਤ ਧਨਵਾਨ, ਇਹ ਪੰਜੇ ਵਡਿਆਈਆਂ ਇੱਕ ਬੰਦੇ ਚ ਹੋਣੀਆਂ ਇੰਪੋਸੀਬਲ ਗੱਲ ਹੈ, ਹੋ ਨਹੀਂ ਸਕਦਾ। ਪਰ ਮੰਨ ਲਓ ਕਿ ਹੋਣ ਕਿਸੇ ਵਿੱਚ, ਉਸਦੇ ਬਾਵਜੂਦ ਕਹਿੰਦੇ ਉਹ ਇੱਕ ਮੁਰਦੇ ਤੋਂ ਵੱਧ ਕੁਝ ਨਹੀਂ ਹੈ ਜਿਹਨੂੰ ਮਾਲਕ ਵਾਹਿਗੁਰੂ ਜੀ ਦੇ ਨਾਮ ਨਾਲ ਪ੍ਰੀਤ ਨਹੀਂ ਹੈ, ਭਾਵ ਕਿ ਉਹ ਮਰਿਆ ਹੋਇਆ। ਲੋਕ ਕਹਿ ਦਿੰਦੇ ਨੇ ਕਿ ਉਹ ਮੌਤ ਨਹੀਂ ਹੈ ਜੋ ਬੰਦਾ ਸਰੀਰ ਕਰਕੇ ਮਰ ਜਾਂਦਾ ਹੈ, ਕਿਉਂਕਿ ਆਤਮਾ ਤੇ ਮਰਦੀ ਨਹੀਂ ਹੈ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤਾਂ ਚਲਤ ਭਇਆ। ਮਰਦਾ ਕੀ ਹੈ? ਪੰਜ ਤੱਤ ਹੀ ਤੇ ਕੁਝ ਵੀ ਨਹੀਂ ਮਰਦਾ। ਤੱਤ ਤੱਤ ਵਿੱਚ ਸਮਾ ਜਾਂਦੇ ਨੇ, ਕਿਹੜਾ ਤੱਤ ਮਰਦਾ ਹੈ? ਮਿੱਟੀ ਮਰੀ ਹੈ ਕਿਤੇ ਅੱਜ ਤੱਕ? ਪਾਣੀ ਮਰਿਆ? ਉਹ ਪਹਿਲਾਂ ਵੀ ਸੀ ਹੁਣ ਵੀ ਹੈ। ਪਰ ਕਹਿੰਦੇ ਹਾਂ ਇੱਕ ਗੱਲ ਹੋ ਸਕਦੀ ਹੈ, ਜਦ ਮਾਲਕ ਵਾਹਿਗੁਰੂ ਸਾਰੇ ਪਸਾਰੇ ਨੂੰ ਸਮੇਟ ਲਵੇ ਤੇ ਸਭ ਕੁਝ ਉਹਦੇ ਵਿੱਚ ਸਮਾ ਜਾਵੇਗਾ। ਇਉਂ ਹੀ ਆਤਮਾ ਨਹੀਂ ਮਰਦੀ। ਤੇ ਮਰਦਾ ਕੀ ਹੈ? ਬੰਦਾ ਕਦ ਮੌਤ ਮਰਦਾ ਹੈ? ਕਹਿੰਦੇ ਜਿਸਦਾ ਜ਼ਮੀਰ ਮਰ ਜਾਂਦਾ ਹੈ ਉਹ ਆਤਮਕ ਮੌਤ ਮਰ ਜਾਂਦਾ ਹੈ। ਸਾਡੇ ਵਿੱਚੋਂ ਬਹੁਤੇ ਤੁਰਦੇ ਫਿਰਦੇ ਨਜ਼ਰ ਆ ਰਹੇ ਨੇ ਪਰ ਅੰਦਰੋਂ ਮਰੇ ਹੋਏ ਨੇ। ਇਹ ਦਾਸ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਗੁਰੂ ਦੀ ਬਾਣੀ ਕਹਿ ਰਹੀ ਹੈ। ਕਹਿੰਦੇ ਇੱਕ ਬੰਦਾ ਉਹ ਮਰਦਾ ਹੈ ਜੋ ਸਰੀਰ ਕਰਕੇ ਡਿੱਗ ਗਿਆ, ਮਰ ਗਿਆ। ਉਹਨੂੰ ਜੇ ਦੁਨਿਆਵੀ ਪਾਉਣ ਨਾ ਮਿਲੇ ਮਰ ਜਾਂਦਾ। ਦੇਹੀ ਮਾਟੀ ਬੋਲੇ ਪਾਉਣ, ਬੁੱਝ ਰੇ ਗਿਆਨੀ ਮੁਆ ਹੈ ਕੌਣ। ਕਹਿੰਦੇ ਦੇਹੀ ਮਾਟੀ ਦੀ ਤੇ ਹੈ, ਮਿੱਟੀ ਮਾਂ ਵਿੱਚੋਂ ਪੈਦਾ ਤੇ ਹੋਈ, ਪਾਣੀ ਪਿਤਾ ਵਿੱਚੋਂ ਪੈਦਾ ਤੇ ਹੋਈ, ਪਰ ਇਸ ਦੇਹ ਨੂੰ ਚਲਾ ਕੌਣ ਰਿਹਾ ਹੈ? ਇਹਦੇ ਚੋਂ ਬੋਲ ਕੌਣ ਰਿਹਾ? ਪਾਉਣ, ਜੇ ਪਾਉਣ ਨਾ ਹੋਵੇ ਇਹ ਬੋਲ ਹੀ ਨਹੀਂ ਸਕੇਗਾ। ਫਿਰ ਇੱਕ ਗੱਲ ਹੋਰ ਸਮਝ ਲੈਣਾ, ਕੇਵਲ ਮਾਂ ਤੋਂ ਮਨੁੱਖ ਦੀ ਉਤਪਤੀ ਨਹੀਂ ਹੋ ਸਕਦੀ। ਜਿਸ ਤਰ੍ਹਾਂ ਸੰਸਾਰ ਦੇ ਵਿੱਚ ਤੁਸੀਂ ਵੇਖੋ, ਭਾਵੇਂ ਸਭ ਕੁਝ ਮਿੱਟੀ ਤੋਂ ਪ੍ਰਾਪਤ ਹੁੰਦਾ ਹੈ, ਧਰਤੀ ਤੋਂ ਪ੍ਰਾਪਤ ਹੁੰਦਾ ਹੈ, ਪਰ ਜਿੱਥੇ ਵੀ ਪਾਣੀ ਦਾ ਸੰਗ ਪ੍ਰਾਪਤ ਨਾ ਹੋਵੇ ਮਿੱਟੀ ਕੁਝ ਵੀ ਨਹੀਂ ਦੇ ਸਕਦੀ। ਜਿਤਨੀ ਵਨਸਪਤੀ ਹੈ, ਜਿਤਨਾ ਅਨਾਜ ਹੈ, ਜਿਤਨੇ ਫਰੂਟ ਨੇ, ਪਾਣੀ ਤੋਂ ਬਿਨਾਂ ਕੋਈ ਫਸਲ ਪ੍ਰਾਪਤ ਨਹੀਂ ਹੋ ਸਕਦੀ। ਬਿਲਕੁਲ ਇਉਂ ਪਿਤਾ ਤੋਂ ਬਿਨਾਂ ਔਲਾਦ ਪ੍ਰਾਪਤ ਨਹੀਂ ਹੋ ਸਕਦੀ। ਤੇ ਫਿਰ ਜੀਵਨ ਨੂੰ ਚਲਾਉਣ ਲਈ ਆਮ ਲਿਖ ਦਿੱਤਾ ਜਾਂਦਾ ਨਾ, ਜਲ ਹੀ ਜੀਵਨ ਹੈ। ਪਾਣੀ ਤੋਂ ਬਿਨਾਂ ਜੀਵਨ ਕੀ ਹੈ? ਥੋੜਾ ਜਿਹਾ ਇਹਨੂੰ ਇਸ ਪਾਸੇ ਵੀ ਲੈ ਲਈਏ, ਹਰ ਬੰਦਾ ਦੂਜੇ ਤੇ ਸੁੱਟ ਦਿੰਦਾ ਹੈ। ਥੋੜੀ ਜਾਗਰੂਕਤਾ ਇਸ ਤਰੀਕੇ ਨਾਲ ਲਿਆਈਏ ਕਿ ਜੇ ਪਾਉਣ ਗੁਰੂ ਹੈ ਤੇ ਤੁਹਾਨੂੰ ਪਤਾ ਲੋਕ ਗੁਰੂ ਲਈ ਆਪਣੀ ਜਾਨ ਵਾਰਨ ਨੂੰ ਤਿਆਰ ਹੋ ਜਾਂਦੇ ਨੇ। ਗੁਰੂ ਦੀ ਬੇਅਦਬੀ ਸਿੱਖ ਬਰਦਾਸ਼ਤ ਨਹੀਂ ਕਰ ਸਕਦਾ। ਗੁਰੂ ਲਈ ਬੰਦਾ ਜਾਨ ਦੇਣ ਨੂੰ ਤਿਆਰ ਹੋ ਜਾਂਦਾ ਹੈ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਪਾਉਣ ਵੀ ਤੇ ਗੁਰੂ ਹੈ, ਪਾਉਣ ਨੂੰ ਕਿਉਂ ਗੰਦਾ ਕਰ ਰਿਹਾ ਹੈ? ਹਵਾ ਦੇ ਚਿਤਨਾ ਪੋਲਿਊਸ਼ਨ ਕਿਉਂ ਫੈਲਾ ਰਿਹਾ ਹੈ? ਤੂੰ ਆਪਣੇ ਸ਼ੌਕ ਲਈ, ਆਪਣੀ ਛਿੰਨ ਮਾਤਰ ਖੁਸ਼ੀ ਲਈ ਇਤਨੇ ਪਟਾਖੇ ਚਲਾਉਂਦਾ ਹੈ। ਤੇਰੇ ਲਈ ਇੰਤਜ਼ਾਮ ਸ਼ਹਿਰ ਤੋਂ ਬਾਹਰ ਕਰ ਦਿੱਤੇ ਗਏ ਹੋਣ, ਫਿਰ ਵੀ ਤੂੰ ਚੋਰੀ ਛਿਪੇ ਫੈਕਟਰੀਆਂ ਚਲਾਉਂਦਾ ਹੈ, ਯਤਨ ਇਹੋ ਜਿਹੇ ਕਰਦਾ ਕਿ ਮੈਨੂੰ ਕੁਝ ਪ੍ਰਾਪਤੀ ਹੋ ਜਾਵੇ। ਪਰ ਭਲਿਆ ਤੇਰੇ ਬੱਚੇ ਵੀ ਤੇ ਇੱਥੇ ਜੀ ਰਹੇ ਨੇ, ਤੂੰ ਪਾਉਣ ਰੂਪੀ ਗੁਰੂ ਨੂੰ ਗੰਦਾ ਕਿਉਂ ਕਰ ਰਿਹਾ ਹੈ? ਤੂੰ ਵੇਖਦਾ ਛੋਟੇ ਹੁੰਦਿਆਂ ਜਦ ਸਕੂਲ ਕਾਲਜ ਵਿੱਚ ਪੜ੍ਹਦੇ ਸਨ ਤੇ ਬੱਚੇ ਲੜ ਪੈਂਦੇ ਸਨ, ਤੇ ਇੱਕ ਬੱਚਾ
ਸਮਝਦਾਰ ਹੁੰਦਾ ਸੀ, ਸਭ ਕੁਝ ਬਰਦਾਸ਼ਤ ਕਰਦਾ ਰਹਿੰਦਾ ਸੀ, ਸਾਹਮਣੇ ਵਾਲਾ ਬੋਲੀ ਜਾ ਰਿਹਾ। ਪਰ ਜਿਉਂ ਹੀ ਸਾਹਮਣੇ ਵਾਲਾ ਬੱਚਾ ਪਿਤਾ ਉੱਤੇ ਜਾਂਦਾ ਸੀ, ਪਿਤਾ ਨੂੰ ਗਾਲ ਕੱਢਦਾ ਸੀ ਜਾਂ ਮਾਂ ਨੂੰ, ਤੇ ਉਹ ਮਰਿਆ ਹੋਇਆ ਕਮਜ਼ੋਰ ਬੱਚਾ ਵੀ ਬੋਲ ਪੈਂਦਾ ਸੀ ਕਿ ਮੇਰੀ ਮਾਂ ਉੱਤੇ ਨਾ ਜਾਵੀਂ, ਮੇਰੇ ਪਿਤਾ ਉੱਤੇ ਨਾ ਜਾਵੀਂ, ਪਿਤਾ ਦੀ ਪੱਗ ਨੂੰ ਹੱਥ ਪਾਵੇਂਗਾ ਤੇ ਮੈਂ ਵੀ ਕੁਝ ਕਰ ਗੁਜ਼ਰਾਂਗਾ। ਭਾਵ ਕੀ, ਲੋਕ ਮਾਂ ਬਾਪ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਪਾਉਂਦੇ, ਮਾਂ ਬਾਪ ਨੂੰ ਖਰਾਬ ਕਰਨਾ ਉਹ ਬਰਦਾਸ਼ਤ ਨਹੀਂ ਕਰ ਪਾਉਂਦੇ, ਜਾਨ ਦੇਣ ਤੱਕ ਜਾਂਦੇ ਨੇ। ਤੇ ਭਲਿਆ ਤੇਰਾ ਗੁਰੂ ਕਹਿ ਰਿਹਾ ਹੈ, ਗੁਰੂ ਨਾਨਕ ਦੇਵ ਸਾਹਿਬ ਕਹਿ ਰਹੇ ਨੇ। ਜਦ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੱਲ ਆਉਂਦੀ ਹੈ ਨਾ, ਤੇ ਭਾਈ ਬਚਿੱਤਰ ਸਿੰਘ ਜੀ ਵੀ ਨਾਨਕ ਪਿਆਓ ਸਾਹਿਬ ਤੋਂ ਆਏ ਨੇ ਇੱਥੇ, ਤੇ ਜਦ ਨਾਨਕ ਪਿਆਓ ਸਾਹਿਬ ਦਾਸ ਗਿਆ ਤੇ 31 ਦਸੰਬਰ ਬਹੁਤ ਸਾਰੇ ਸੰਗਤਾਂ ਸੀਸਗੰਜ ਸਾਹਿਬ ਤੋਂ ਮਿਲਣ ਆਈਆਂ ਉੱਥੇ, ਤੇ ਬੈਠੇ ਸਾਂ, ਚਾਹ ਪੀ ਰਹੇ ਸਾਂ, ਤੇ ਕਹਿਣ ਲੱਗੇ ਗਿਆਨੀ ਜੀ ਅੱਜ ਨਵਾਂ ਸਾਲ ਆਰੰਭ ਹੋ ਰਿਹਾ ਹੈ ਤੇ ਅਸੀਂ ਸੋਚਿਆ ਗੁਰਦੁਆਰਾ ਸੀਸਗੰਜ ਸਾਹਿਬ ਬੰਗਲਾ ਸਾਹਿਬ ਜਾਣ ਤੋਂ ਪਹਿਲਾਂ ਅਸੀਂ ਤੁਹਾਨੂੰ ਮਿਲਾਈਏ। ਤੇ ਮੈਂ ਕਿਹਾ ਜੇ ਪਹਿਲਾਂ ਆਏ ਹੋ ਤੇ ਆਏ ਵੀ ਪਹਿਲੇ ਗੁਰੂ ਦੇ ਅਸਥਾਨ ਤੇ ਹੋ। ਸਭ ਤੋਂ ਪਹਿਲਾ ਅਸਥਾਨ ਹੈ ਗੁਰਦੁਆਰਾ ਨਾਨਕ ਪਿਆਊ ਸਾਹਿਬ, ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਜੀ ਪਹਿਲੇ ਗੁਰੂ ਸਨ, ਤੇ ਜੇ ਪਹਿਲੇ ਗੁਰੂ ਸਨ ਤੇ ਉਹ ਸਭ ਤੋਂ ਪਹਿਲਾ ਅਸਥਾਨ ਹੈ, ਤੇ ਸਭ ਤੋਂ ਜ਼ਿਆਦਾ ਸਮਾਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉੱਥੇ ਬਿਤਾਇਆ ਹੈ। ਇੱਥੇ ਦਾਸ ਹੈਡਗੰਥੀ ਸੀ, ਸੇਵਾਵਾਂ ਨਿਭਾ ਰਿਹਾ ਸੀ, ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਅਸਥਾਨ ਜੋ ਦਿੱਲੀ ਦੇ ਵਿੱਚ ਹੈ ਮਹਿਰੋਲੀ ਤੇ ਕੁਤਬ ਮਿਨਾਰ ਦੇ ਲਾਗੇ, ਮੇਰੇ ਕਈ ਅਜੀਜ਼ ਵੀਰ ਪਿੱਛੇ ਬੈਠੇ ਨੇ ਤੇ ਸਾਹਮਣੇ ਵੀ ਜੋ ਰੋਜ਼ ਦੀ ਕਥਾ ਸੁਣਨ ਵਾਲੇ ਨੇ, ਉਹਨਾਂ ਨੂੰ ਯਾਦ ਹੋਵੇਗਾ ਕਿ ਦਾਸ ਨੇ ਜਦ ਇੱਥੋਂ ਜ਼ਿਕਰ ਕੀਤਾ ਸੀ ਲਗਭਗ 12-13 ਸਾਲ ਪਹਿਲਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸ਼ਹੀਦੀ ਅਸਥਾਨ ਦੀ ਗੱਲ ਕਰਦਿਆਂ ਕਿ ਕੁਤਬ ਮਿਨਾਰ ਦਾ ਤੇ ਸਾਨੂੰ ਸਭ ਨੂੰ ਪਤਾ, ਕੋਈ ਵੀ ਰਿਸ਼ਤੇਦਾਰ ਆਵੇ, ਕਿਉਂਕਿ ਅੱਜ ਤੇ ਮਿਨਾਰਾਂ ਬਹੁਤ ਉੱਚੀਆਂ ਬਣ ਗਈਆਂ, ਪਰ ਕੋਈ ਸਮਾਂ ਅੱਜ ਵੀ ਲੋਕ ਕਹਿੰਦੇ ਨੇ ਕੁਤਬ ਮਿਨਾਰ ਘੁਮਾ ਲਿਆਈਏ, ਕੀ ਤੁਹਾਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇੱਕ ਐਸਾ ਸਿੰਘ ਸੂਰਮਾ ਸ਼ੇਰ ਜਿਹਨੂੰ ਥਾਪੜਾ ਦਿੱਤਾ ਤੇ ਉਹਨੇ ਮੁਗਲ ਹਕੂਮਤ ਦੀ ਜੜ ਹਿਲਾ ਦਿੱਤੀ, ਜੜ ਪੁੱਟ ਕੇ ਰੱਖ ਦਿੱਤੀ, ਉਹ ਪਹਿਲਾ ਬਾਦਸ਼ਾਹ ਬਣਿਆ, ਰਾਜ ਕਾਇਮ ਕੀਤਾ ਤੇ ਆਪਣੇ ਨਾਮ ਦੀ ਕਰੰਸੀ ਸਿੱਕਾ ਨੇ ਚਲਾਇਆ ਗੁਰੂ ਦੇ ਨਾਮ। ਫਿਰ ਉਸਦੀ ਮਹੰਤਾ, ਉਹਦੇ ਰਾਜ ਦੇ ਵਿੱਚ ਵਾਕਈ ਕੋਈ ਆਕੀ ਨਹੀਂ ਸੀ, ਹਰ ਇੱਕ ਦਾ ਖਿਆਲ ਉਹ ਹਿੰਦੂ ਮੁਸਲਮਾਨ ਸਿੱਖ ਈਸਾਈ ਦਾ ਬਰਾਬਰ ਰੱਖਦਾ ਸੀ। ਪਰ ਜਿਹੜੇ ਜ਼ਾਲਮ ਲੋਕ ਸਨ ਬਰਦਾਸ਼ਤ ਨਾ ਕਰ ਸਕੇ। ਇੱਕ ਸਮਾਂ ਆਇਆ, ਤੁਹਾਨੂੰ ਪਤਾ ਹੈ, ਖੈਰ ਦਾਸ ਇਸ ਪਾਸੇ ਨਾ ਜਾਵੇ, ਮੇਰਾ ਸਬਜੈਕਟ ਨਹੀਂ ਅੱਜ, ਪਰ ਗੱਲ ਤਾਂ ਕਰ ਰਿਹਾ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਕਿਸ ਤਰ੍ਹਾਂ ਹੋਈ ਤੁਹਾਨੂੰ ਪਤਾ ਹੈ, ਕਿਸ ਤਰ੍ਹਾਂ ਮਾਸੂਮ ਪੁੱਤਰ ਨੂੰ ਗੋਦ ਵਿੱਚ ਰੱਖ ਕੇ ਤੇ ਉਹਦਾ ਕਲੇਜਾ ਕੱਢ ਕੇ ਪਿਤਾ ਦੇ ਮੂੰਹ 'ਚ ਪਾਉਣ ਦਾ ਯਤਨ ਕੀਤਾ ਗਿਆ, ਪਰ ਉਹ ਸੂਰਮਾ ਡੋਲਿਆ ਨਾ, ਜੰਬੂਰਾਂ ਨਾਲ ਮਾਸ ਖਿੱਚਿਆ ਗਿਆ, ਅੱਖਾਂ ਕੱਢੀਆਂ ਗਈਆਂ, ਉਹ ਨਾ ਡੋਲਿਆ, ਧਰਮ ਤੋਂ ਨਾ ਡਿੱਗਿਆ। ਐਸੇ ਮਹਾਨ ਸੂਰਮੇ ਦਾ ਸ਼ਹੀਦੀ ਅਸਥਾਨ ਦਿੱਲੀ ਵਿੱਚ, ਤੇ ਤੁਸੀਂ ਹੈਰਾਨ ਹੋਵੋਗੇ, ਵਿਦੇਸ਼ਾਂ ਦੀ ਸੰਗਤ ਵੀ ਅੱਜ ਸੁਣ ਰਹੀ ਹੋਵੇਗੀ, ਇਤਨੇ ਫੋਨ ਉਦੋਂ ਆਏ ਵਿਦੇਸ਼ਾਂ ਤੋਂ, ਪੰਜਾਬ ਤੋਂ, ਇੰਡੀਆ ਦੇ ਹਰ ਸ਼ਹਿਰ ਤੋਂ, ਉਹ ਕਹਿੰਦੇ ਹੈ ਇਹ ਅਸਥਾਨ ਦਿੱਲੀ ਦੇ ਵਿੱਚ ਹੈ। ਹੁਣ ਅਸੀਂ ਜਦ ਵੀ ਦਿੱਲੀ ਆਵਾਂਗੇ ਜ਼ਰੂਰ ਜਾ ਕੇ ਉੱਥੇ ਦਰਸ਼ਨ ਕਰਾਂਗੇ। ਸ਼ਹੀਦੀ ਦਿਹਾੜੇ ਵਾਲੇ ਦਿਨ ਦਿੱਲੀ ਦੇ ਹੀ ਆਪਣੇ ਸਿੱਖ, ਉਹਨਾਂ ਨੂੰ ਨਹੀਂ ਸੀ ਪਤਾ ਕਿ ਸ਼ਹੀਦੀ ਅਸਥਾਨ ਇੱਥੇ ਹੈ, ਤੇ ਬੇਨਤੀ ਕੀਤੀ ਸੀ ਕਿ ਬੱਚਿਆਂ ਨੂੰ ਲੈ ਕੇ ਕਦੀ ਜਾਇਆ ਕਰੋ। ਬਿਲਕੁਲ ਇਉਂ ਗੁਰਦੁਆਰਾ ਨਾਨਕ ਪਿਆਊ ਸਾਹਿਬ ਏਡਾ ਮਹਾਨ ਅਸਥਾਨ ਹੈ, ਇਤਿਹਾਸਕ ਅਸਥਾਨ, ਤੇ ਮੈਂ ਹੈਰਾਨ ਹੁੰਦਾ ਵਾਂ ਉੱਥੇ ਦੀ ਸੰਗਤ ਦਾ ਜਜ਼ਬਾ ਵੇਖ ਕੇ।
ਜਿਹੜੇ ਉੱਥੇ ਜੁੜੇ ਹੋਏ ਨੇ। ਤੇ ਉਹ ਗੁਰੂ ਨਾਨਕ ਦੇਵ ਸਾਹਿਬ ਜੀ ਪਹਿਲੇ ਗੁਰੂ ਸਾਡੇ, ਜਿੱਥੋਂ ਗੱਲ ਆਰੰਭ ਹੋਈ, ਪਹਿਲੇ ਗੁਰੂ, ਤੇ ਇਉਂ ਵੀ ਕਹਿ ਸਕਦੇ ਹੋ ਗੁਰੂ ਨਾਨਕ ਹੀ ਅਖੀਰ ਤੱਕ ਚੱਲੇ ਆਏ। ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਉਹੀ ਜੋਤ ਹੈ, ਜੋਤ ਉਹਾ ਜੁਗਤ ਸਾਂ ਸੈਂ ਕਾਇਆ ਫਿਰ ਪਲਟੀ ਹੈ। ਜਿਹੜੇ ਅਸੀਂ ਕਈ ਵਾਰੀ ਸਟੇਜ ਤੋਂ ਬੋਲਦਿਆਂ ਕਹਿ ਦਿੰਦੇ ਹਾਂ, ਪਹਿਲੀ ਜੋਤ ਗੁਰੂ ਨਾਨਕ ਦੇਵ ਸਾਹਿਬ, ਦੂਜੀ ਜੋਤ ਗੁਰੂ ਅੰਗਦ ਦੇਵ ਸਾਹਿਬ, ਤੀਜੀ ਜੋਤ ਗੁਰੂ ਅਮਰਦਾਸ ਸਾਹਿਬ, ਨਹੀਂ ਜੋਤ ਦੂਜੀ ਤੀਜੀ ਨਹੀਂ। ਦਸ਼ਮੇਸ਼ ਪਿਤਾ ਨੇ ਕਹਿ ਦਿੱਤਾ, ਸ੍ਰੀ ਅੰਗਦ ਨਾਨਕ ਪਹਿਚਾਨਾ, ਅੰਗਦ ਅਮਰਦਾਸ ਕਰ ਜਾਣਾ, ਅਮਰਦਾਸ ਰਾਮਦਾਸ ਕਹਾਇਓ, ਸਾਧਨ ਲਖਾ ਮੂੜ ਨਹਿ ਪਾਇਓ। ਕਿਸੇ ਵਿਰਲੇ ਨੇ ਸਮਝਿਆ, ਨਹੀਂ ਤੇ ਸਾਰਿਆਂ ਨੇ ਭਿੰਨ ਭਿੰਨ ਕਰਕੇ ਜਾਣਿਆ। ਜਿਨ ਜਾਨੀ ਤਿੰਨ ਹੀ ਸਿੱਧ ਪਾਈ, ਜਿਸਨੇ ਸਮਝਿਆ ਨਾ ਗੁਰੂ ਇੱਕੋ ਹੀ ਸੀ, ਸਰੀਰ ਦਸ ਸਨ ਜੋਤ ਉਹੀ ਚੱਲੀ ਹੈ। ਜਿਨ ਜਾਨੀ ਤਿੰਨ ਹੀ ਸਿੱਧ ਪਾਈ, ਬਿਨ ਸਮਝੇ ਸਿੱਧ ਹਾਥ ਨਾ ਆਈ। ਬਿਨਾਂ ਸਮਝਿਆ ਤੋਂ ਤੇ ਅੱਜ ਤੱਕ ਇਹੀ ਝਗੜਾ ਚੱਲ ਰਿਹਾ ਜੀ, ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੰਘ ਨਾ ਸਹੀ, ਅਸੀਂ ਗੁਰੂ ਨਾਨਕ ਦੇ ਹੀ ਸਿੱਖ ਠੀਕ ਹਾਂ। ਪਰ ਭੱਲਿਓ, ਜੋ ਗੁਰੂ ਗੋਬਿੰਦ ਸਿੰਘ ਦਾ ਨਹੀਂ ਬਣਿਆ, ਉਹ ਗੁਰੂ ਨਾਨਕ ਦਾ ਕਿਸ ਤਰ੍ਹਾਂ ਬਣ ਸਕਦਾ ਹੈ? ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੇ ਆਪ ਗੁਰੂ ਨਾਨਕ ਨੇ, ਪਵਨ ਗੁਰੂ ਯਾਦ ਰੱਖਣਾ, ਪਾਉਣ ਤੋਂ ਬਿਨਾਂ ਸੰਸਾਰਕ ਜੀਵਨ ਨਹੀਂ ਚੱਲ ਸਕਦਾ, ਤੇ ਗੁਰੂ ਪਾਉਣ ਤੋਂ ਬਿਨਾਂ ਅਧਿਆਤਮਕ ਜੀਵਨ ਨਹੀਂ ਚੱਲ ਸਕਦਾ। ਜੇ ਮੁਰਦਿਆਂ ਵਾਂਗ ਹੀ ਜੀਣਾ ਹੈ ਤੇ ਮੁਰਦਿਆਂ ਵਾਂਗ ਹੀ ਮਰ ਜਾਣਾ ਹੈ, ਤੇ ਜੀਵਨ ਲੈਣ ਦਾ ਲਾਭ ਕੀ ਹੋਇਆ? ਜਨਮ ਲੈਣ ਦਾ ਲਾਭ ਕੀ ਹੋਇਆ? ਅਸੀਂ ਨਹੀਂ ਕਹਿੰਦੇ, ਇੱਕ ਹਿੰਦੂ ਭਰਾ ਨੂੰ ਹਿੰਦੂ ਰਹਿਣ ਦਾ ਹੱਕ ਹੈ, ਉਹ ਰਵੇ ਹਿੰਦੂ, ਅਸੀਂ ਉਹਨੂੰ ਨਹੀਂ ਕਹਿੰਦੇ ਕਿ ਅੰਮ੍ਰਿਤ ਛਕ। ਇੱਕ ਮੁਸਲਮਾਨ ਭਰਾ ਏ, ਉਹ ਆਪਣੇ ਉਸੂਲਾਂ ਅਨੁਸਾਰ ਜ਼ਿੰਦਗੀ ਜੀ ਰਿਹਾ ਹੈ, ਜੀਵੇ। ਇੱਕ ਈਸਾਈ ਉਸ ਤਰ੍ਹਾਂ ਜੀਵੇ, ਪਰ ਇੱਕ ਸਿੱਖ ਵੀ ਤੇ ਉਸ ਤਰ੍ਹਾਂ ਜੀਵੇ ਜਿਸ ਤਰ੍ਹਾਂ ਗੁਰੂ ਕਹਿੰਦਾ ਹੈ। ਨਿਗੁਰੇ ਕਾ ਹੈ ਨਾਉ ਬੁਰਾ, ਜੇ ਪਹਿਲਾਂ ਚਰਣਾ ਅੰਮ੍ਰਿਤ ਦੇ ਕੇ ਕੋਈ ਗੁਰੂ ਦਾ ਸਿੱਖ ਬਣਦਾ ਸੀ, ਤੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਹੀ ਨਿਯਮ ਬਦਲਿਆ, ਭਾਵ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਤੇ ਕਹਿ ਦਿੱਤਾ ਅੰਮ੍ਰਿਤ ਛਕ, ਤੇ ਅੰਮ੍ਰਿਤ ਛਕ ਕੇ ਤੂੰ ਗੁਰੂ ਵਾਲਾ ਬਣ ਸਕਦਾ ਹੈ। ਤੇ ਜੇ ਨਹੀਂ ਬਣਿਆ ਤੇ ਫਿਰ ਯਾਦ ਰੱਖ, ਜਿਸ ਤਰ੍ਹਾਂ ਪਾਉਣ ਤੋਂ ਬਿਨਾਂ ਸੰਸਾਰਕ ਜੀਵਨ ਮਰ ਗਿਆ, ਬਿਲਕੁਲ ਇਉਂ ਗੁਰੂ ਪਾਉਣ ਤੋਂ ਬਿਨਾਂ ਅਧਿਆਤਮਕ ਜੀਵਨ ਮਰ ਗਿਆ, ਕੋਈ ਪ੍ਰਾਪਤੀ ਨਹੀਂ ਹੋਈ। ਇਸ ਕਰਕੇ ਕਹਿ ਦਿੱਤਾ ਨਾ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਗੁਰ ਬਿਨ ਕੋਈ ਨਾ ਉਤਰਸ ਪਾਰ, ਮਤ ਕੋ ਭਰਮ ਭੁਲੇ ਸੰਸਾਰ। ਤੇ ਯਾਦ ਰੱਖ, ਨਾ ਤੇ ਪਾਉਣ ਗੁਰੂ ਨੂੰ ਗੰਦਾ ਕਰ, ਨਾ ਹੀ ਪਾਣੀ ਪਿਤਾ ਨੂੰ ਗੰਦਾ ਕਰ। ਅੱਜ ਪਾਣੀ ਜ਼ਹਿਰੀਲਾ ਕਰ ਦਿੱਤਾ ਗਿਆ ਹੈ, ਪਾਣੀ ਦੀ ਕੋਈ ਸੰਭਾਲ ਨਹੀਂ ਹੋ ਰਹੀ, ਹਰ ਪਾਸੇ ਤੋਂ ਬੰਦੇ ਨੂੰ ਆਪਣਾ ਲੱਭ ਹੈ, ਰੱਬ ਭੁੱਲ ਗਿਆ। ਤੇ ਫਿਰ ਧਰਤੀ ਨੂੰ ਕਿੱਥੇ ਛੱਡਿਆ ਜਾਂਦਾ? ਵੱਡੀ ਮਾਤਾ ਧਰਤੀ ਨੂੰ ਕਿੱਥੇ ਛੱਡਿਆ ਜਾਂਦਾ? ਧਰਤੀ ਨੂੰ ਵੀ ਨਿਤ ਗੰਦਾ ਹੀ ਕੀਤਾ ਜਾ ਰਿਹਾ ਹੈ। ਸਤਿਗੁਰੂ ਜੀ ਨੇ ਅੱਜ ਸਮਝਾਇਆ ਕਿ ਸੰਸਾਰਕ ਜੀਵਨ ਦੀ ਪ੍ਰਾਪਤੀ ਜੇ ਕਰਨੀ ਹੈ, ਜੇ ਪ੍ਰਵੇਸ਼ ਚਾਹੀਦਾ ਹੈ, ਤੇ ਭਲਿਆ ਮਾਂ ਦੇ ਗਰਭ ਤੋਂ ਬਿਨਾਂ ਪ੍ਰਵੇਸ਼ ਨਹੀਂ ਮਿਲ ਸਕਦਾ ਸੰਸਾਰ ਵਿੱਚ, ਮਾਂ ਦੇ ਗਰਭ ਤੋਂ ਬਿਨਾਂ ਪ੍ਰਵੇਸ਼ ਨਹੀਂ ਮਿਲ ਸਕਦਾ, ਤੇ ਨਿਰੰਕਾਰ ਵਿੱਚ ਗੁਰੂ ਦੇ ਗਰਭ ਬਿਨਾਂ ਪ੍ਰਵੇਸ਼ ਨਹੀਂ ਮਿਲ ਸਕਦਾ। ਗੁਰੂ ਦਾ ਗਰਭ ਕੀ ਹੈ? ਗੁਰੂ ਦਾ ਗਰਭ ਹੈ ਜਿੱਥੇ ਤੁਸੀਂ ਬੈਠੇ ਹੋ। ਬਸ ਇੱਥੇ ਵਿਚਾਰ ਲਿਆਉਣਾ ਚਾਹ ਰਿਹਾ ਸੀ, ਜੋ ਅੱਜ ਦੀ ਵਿਚਾਰ ਹੈ, ਮਿਲ ਪਾਣੀ ਜਿਉਂ ਹਰੇ ਬੂਟ। ਪਾਣੀ ਨੂੰ ਮਿਲ ਕੇ ਜਿਸ ਤਰ੍ਹਾਂ ਬੂਟੇ ਹਰੇ ਭਰੇ ਹੋ ਜਾਂਦੇ ਨੇ, ਪੌਦੇ ਹਰੇ ਭਰੇ ਹੋ ਜਾਂਦੇ ਨੇ, ਸਾਧ ਸੰਗਤ ਤਿਉਂ ਹਉਮੈ ਛੂਟ। ਸਾਧ ਸੰਗਤ 'ਚ ਜੁੜ ਕੇ ਕਹਿੰਦੇ ਤੇਰੀ ਹਉਮੈ ਰੂਪੀ ਅਗਨ ਸੋਕਾ ਜੋ ਹੈ ਉਹ ਅੰਦਰੋਂ ਨਿਕਲ ਜਾਵੇਗਾ, ਉੱਥੇ ਬਾਹਰ ਪਾਣੀ ਵਰਸਦਾ ਹੈ, ਮੀਂਹ ਵਰਸਦਾ ਹੈ, ਤੇ ਸੁੱਕੇ ਸੜੇ ਬੂਟਿਆਂ ਨੂੰ ਵੀ ਹਰਿਆ ਭਰਿਆ ਕਰ ਦਿੰਦਾ ਹੈ।
ਭਲਿਆ ਇੱਥੇ ਬਾਣੀ ਵਰਸਦੀ ਹੈ, ਇੱਥੇ ਅੰਮ੍ਰਿਤ ਵਰਸਦਾ ਹੈ, ਤੇਰੇ ਸੁੱਕੇ ਮਨ ਨੂੰ ਹਰਿਆ ਭਰਿਆ ਕਰ ਦਿੰਦਾ ਹੈ। ਤੇਰਾ ਸੁੱਕਾ ਸੜਿਆ ਮਨ ਸੂਕੇ ਹਰੇ ਖੀਏ ਮਨਮਾਹ ਕਿਨ ਮਾਹੇ, ਅੰਮ੍ਰਿਤ ਜਲ ਸੰਚ ਜੀਵਾਏ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਉਹੀ ਹੈ ਜੋ ਸੂਕਾ ਮਨ ਸਾਧਾਰੈ, ਸੁੱਕੇ ਮਨ ਨੂੰ ਧੀਰਜ ਦੇ ਕੇ ਉਹ ਹਰਿਆ ਭਰਿਆ ਕਰ ਦਿੰਦਾ ਹੈ। ਕਿਸ ਤਰ੍ਹਾਂ ਕਰ ਦਿੰਦਾ ਹੈ? ਜੈਸੀ ਦਾਸੈ ਧੀਰ ਮੀਰ, ਕਹਿੰਦੇ ਜਿਸ ਤਰ੍ਹਾਂ ਦਾਸ ਨੂੰ ਸੇਵਕ ਨੂੰ ਮੀਰ ਇੱਕ ਰਾਜਾ ਜੇ ਧੀਰਜ ਦੇ ਦੇਵੇ ਨਾ ਤੇ ਉਹਦੀ ਗਰੀਬੀ ਦੂਰ ਹੋ ਜਾਂਦੀ ਹੈ। ਤੈਸੇ ਉਦਾਹਰਨ ਗੁਰ ਹੈ ਪੀਰ, ਬਿਲਕੁਲ ਇਉਂ ਜੇ ਤੂੰ ਗੁਰੂ ਕੋਲ ਆ ਕੇ ਬੈਠ ਜਾਂਦਾ ਹੈ, ਗੁਰੂ ਤੈਨੂੰ ਇਉਂ ਧੀਰਜ ਦੇ ਦਿੰਦਾ ਹੈ। ਸਾਧ ਸੰਗਤ ਚ ਆ ਕੇ ਮਾਲਕ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸਾਧ ਸੰਗਤ ਦੀ ਬੜੀ ਮਹਾਨਤਾ ਹੈ। ਸਾਧ ਸੰਗਤ ਚ ਆ ਕੇ ਪਤਾ ਲੱਗਦਾ ਗੁਣ ਤੇ ਔਗੁਣ ਦਾ। ਜਿਸ ਤਰ੍ਹਾਂ ਮਾਂ ਦੇ ਗਰਭ ਵਿੱਚ ਟਿਕ ਕੇ ਬੱਚੇ ਨੂੰ ਜੀਵਨ ਮਿਲਦਾ ਸੰਸਾਰਕ, ਇਉਂ ਗੁਰੂ ਦਾ ਗਰਭ ਜੋ ਹੈ ਇਹ ਸਾਧ ਸੰਗਤ ਹੈ, ਇਹਦੇ ਵਿੱਚ ਟਿਕ ਕੇ ਅਧਿਆਤਮਕ ਜੀਵਨ ਮਿਲਦਾ ਹੈ। ਫਿਰ ਗੱਲ ਨੂੰ ਪਕੜ ਲੈਣਾ, ਜਿਸ ਤਰ੍ਹਾਂ ਮਾਂ ਦੇ ਗਰਭ ਵਿੱਚ 9 ਮਹੀਨੇ ਬੱਚਾ ਟਿਕਦਾ ਹੈ ਤੇ ਉਹਨੂੰ ਸੰਸਾਰ 'ਚ ਪ੍ਰਵੇਸ਼ ਮਿਲ ਜਾਂਦਾ ਹੈ। ਭਲਿਆ ਜੇ ਇਉਂ ਤੂੰ ਗੁਰੂ ਦੇ ਗਰਭ ਦੇ ਵਿੱਚ ਲਗਾਤਾਰ ਕੁਝ ਸਮਾਂ ਵੀ ਕੱਢ ਕੇ 9 ਮਹੀਨੇ ਹੀ ਆ ਕੇ ਟਿਕ ਜਾਵੇ ਨਾ, ਰੋਜ਼ ਪੂਰਾ ਦਿਨ ਵੀ ਕੱਢਣ ਦੀ ਲੋੜ ਨਹੀਂ। ਜੈਸੇ ਬੋਝ ਭੂਰ ਭਰੀ ਨਾਵ ਆਂਗਰੀ ਦੋਇ ਬਾਹਰ ਰਹਿਤ ਪਾਰ ਪਰੈ ਪੂਰ ਸਭ ਹੈ ਕੁਸ਼ਲ ਬਿਹਾਤ ਹੈ। ਕਹਿੰਦੇ ਗੁਰੂ ਕੇ ਸਿੱਖਾ ਬੇੜੀ ਤੱਕੀ ਹੈ, ਕਿਤਨਾ ਭਾਰ ਲੱਦਿਆ ਹੁੰਦਾ, ਸਭ ਕੁਝ ਹੁੰਦਾ, ਬੰਦੇ ਵੀ ਸਵਾਰੀਆਂ ਵੀ ਹੁੰਦੀਆਂ ਨੇ, ਉਹ ਸਾਰੀ ਡੁੱਬੀ ਹੁੰਦੀ ਪਾਣੀ 'ਚ, ਪਰ 2 ਉਂਗਲਾਂ ਬਾਹਰ ਹੁੰਦੀ ਹੈ ਤੇ ਤਰ ਜਾਂਦੀ ਹੈ। ਜੇ 2 ਉਂਗਲਾਂ ਵੀ ਪਾਣੀ ਤੋਂ ਬਾਹਰ ਨਾ ਹੋਵੇ ਡੁੱਬ ਜਾਵੇਗੀ। ਜੈਸੇ ਏਕਾਹਾਰੀ ਏਕ ਘਰੀ ਪਾਕਸ਼ਾਲਾ ਬੈਠ ਭੋਜਨ ਕੇ ਬਿੰਜਨ ਸਵਾਦ ਕਾ ਅਗਾਤ ਹੈ। ਕਹਿੰਦੇ ਕੁਝ ਲੋਕ ਨਾ 24 ਘੰਟਿਆਂ ਵਿੱਚੋਂ ਇੱਕ ਵੇਲੇ ਦਾ ਲੰਗਰ ਛਕਦੇ ਨੇ, ਪਰ ਇੱਕ ਘੜੀ 20 ਮਿੰਟ ਜਾਂ ਕੁਝ 21-22 ਮਿੰਟ ਉਹ ਬੈਠੇ ਉਹਨਾਂ ਨੇ ਭੋਜਨ ਛਕਿਆ, ਜੀਵਨ ਚੱਲਦਾ ਰਹਿੰਦਾ। ਜੇ ਇੱਕ ਵਾਰੀ ਵੀ ਲੰਗਰ ਨਾ ਛਕਣ ਜੀਵਨ ਨਹੀਂ ਚੱਲੇਗਾ। ਜੈਸੇ ਰਾਜ ਦੁਆਰ ਜਾਏ ਕਰਤ ਜੋਹਾਰ ਜਨ, ਏਕ ਘੜੀ ਪਾਛੈ ਦੇਸ਼ ਭੋਗਤਾ ਹੋਏ ਖਾਤ ਹੈ। ਕੁਝ ਲੋਕ ਇਹੋ ਜੇ ਹੁੰਦੇ ਨੇ ਕਿ ਰਾਜੇ ਦੇ ਦਰਬਾਰ ਵਿੱਚ ਜਾ ਕੇ ਰੋਜ਼ 1 ਵੇਲੇ ਦੀ ਹਾਜ਼ਰੀ ਲਵਾ ਆਉਂਦੇ ਨੇ, ਰਾਜੇ ਨੂੰ ਖੁਸ਼ ਕਰਾਉਂਦੇ ਨੇ, ਰਾਜੇ ਤੋਂ ਇਤਨਾ ਕੁਝ ਪ੍ਰਾਪਤ ਹੋ ਜਾਂਦਾ ਹੈ ਕਿ ਉਹ ਵੀ ਰਾਜਿਆਂ ਵਾਂਗ ਜੀਂਦੇ ਨੇ। ਤੈਸੇ 8 ਪਹਿਰ 60 ਘੜੀ ਮੈਂ, ਜੇ ਕੋਈ ਏਕ ਘੜੀ ਸਾਧ ਸਮਾਗਮ ਕਰੇ ਨਿਜ ਘਰ ਜਾਤ ਹੈ। ਕਹਿੰਦੇ ਬਿਲਕੁਲ ਇਉਂ 8 ਪਹਿਰ ਹੁੰਦੇ ਨੇ, 8 ਪਹਿਰਾਂ 'ਚ 60 ਘੜੀਆਂ ਹੁੰਦੀਆਂ ਨੇ, 1 ਘੜੀ ਕੋਈ 20-21 ਮਿੰਟ ਦੀ, ਜੇ 20-22 ਮਿੰਟ ਵੀ ਤੂੰ ਗੁਰੂ ਦਰਬਾਰ 'ਚ ਬੈਠ ਜਾਵੇਂ, ਪਰ ਸ਼ਰਤ ਹੈ ਟਿਕ ਕੇ ਬੈਠਣਾ ਹੈ, ਸੁਣਨਾ ਹੈ, ਨਹੀਂ ਤੇ ਉਮਰਾਂ ਗੁਜ਼ਰ ਗਈਆਂ। ਇੱਥੇ ਸੁਣੇ ਗਏ ਲੋਕ 60 ਸਾਲ ਹੋ ਗਏ ਨੇ ਜੀ ਮੈਨੂੰ ਬੰਗਲਾ ਸਾਹਿਬ ਆਉਂਦੇ ਆ, ਮੈਨੂੰ ਪਤਾ ਤੁਹਾਨੂੰ ਪਤਾ, ਕੁਝ ਨਹੀਂ ਪ੍ਰਾਪਤ ਕਰ ਸਕੇ ਕਿਉਂਕਿ ਹਉਮੈ ਤੇ ਨਿਕਲੀ ਨਹੀਂ, ਆਏ ਨੇ ਕੁਝ ਹੋਰ ਗੱਲ ਨਾਲ ਆਏ ਨੇ, ਸਾਧ ਸੰਗਤ ਕਰਨ ਨਹੀਂ ਆਏ ਸਨ, ਨਹੀਂ ਤੇ ਗੱਲ ਗੁਰੂ ਦੀ ਝੂਠੀ ਥੋੜ੍ਹੀ ਹੋ ਸਕਦੀ ਹੈ। ਜੋ ਸਾਹਿਬ ਕਹਿ ਰਹੇ ਨੇ ਮਿਲ ਪਾਣੀ ਜਿਉਂ ਹਰੇ ਬੂਟ, ਸਾਧ ਸੰਗਤ ਸਿਉਂ ਤਿਉਂ ਹਉਮੈ ਛੂਟ, ਹਉਮੈ ਛੁੱਟ ਜਾਂਦੀ, ਅੰਦਰ ਸੁੱਕਿਆ ਸੜਿਆ ਨਾ ਹੁੰਦਾ, ਆਪ ਹਰੇ ਭਰੇ ਹੁੰਦੇ, ਦੂਜਿਆਂ ਨੂੰ ਵੀ ਹਰਿਆ ਭਰਿਆ ਕਰ ਦਿੰਦੇ। ਐਸਾ ਨਾ ਸਮਝਣਾ ਕਿ ਕੋਈ ਬੋਲ ਕੇ ਹੀ ਕਿਸੇ ਦਾ ਹਿਰਦਾ ਸਾੜਦਾ ਹੈ, ਕੁਝ ਲੋਕ ਚੁੱਪ ਰਹਿ ਕੇ ਵੀ ਬਹੁਤ ਕੁਝ ਕਰ ਜਾਂਦੇ ਨੇ। ਕੁਝ ਲੋਕ ਇਉਂ ਹੁੰਦੇ ਨੇ ਜਿਸ ਤਰ੍ਹਾਂ ਮਾਚਿਸ ਦੀ ਡਿੱਬੀ ਹੁੰਦੀ ਹੈ ਨਾ, ਉਹ ਬੜੀ ਸ਼ਾਂਤ ਨਜ਼ਰ ਆ ਰਹੀ ਹੁੰਦੀ ਹੈ, ਬਸ ਇੱਕ ਚਿਣਗ ਲੱਗਣ ਦੀ ਦੇਰ ਹੈ, ਇੱਕਦਮ ਹੀ ਅੱਗ ਦਾ ਭਾਂਬੜ ਬਲਦਾ ਹੈ। ਬਿਲਕੁਲ ਇਉਂ ਸਾਹਿਬ ਕਹਿੰਦੇ ਬੜੇ ਸੁੱਕੇ ਹੋਏ ਨੇ ਅੰਦਰੋਂ, ਨਹੀਂ ਤੇ ਹਰਿਆਵਲ ਦੇ ਜਾਂਦੇ।
ਤਰੀਕੇ ਹੁੰਦੇ ਨੇ, ਇੱਕ ਬੰਦਾ ਬੋਲ ਕੇ ਕਹਿ ਦਿੰਦਾ ਚੰਗੀ ਗੱਲ ਹੈ, ਘੱਟੋ ਘੱਟ ਉਹਦਾ ਅੰਦਰ ਤੇ ਪਤਾ ਲੱਗ ਜਾਂਦਾ ਹੈ। ਇੱਕ ਜਿਹੜਾ ਚੁੱਪ ਰਹਿ ਕੇ ਵਾਰ ਕਰਦਾ ਹੈ ਬੜਾ ਖਤਰਨਾਕ ਹੁੰਦਾ ਹੈ। ਕੁਝ ਲੋਕ ਦੂਜੇ ਨੂੰ ਟਾਰਚਰ ਕਰਦੇ ਨੇ ਚੁੱਪ ਰਹਿ ਕੇ, ਜਬ ਲੱਗ ਦੁਨੀਆ ਰਹੀ ਹੈ ਭਾਈ ਕਿਛ ਕਹੀਏ ਕਿਛ ਸੁਣੀਏ। ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਭਲਿਆ ਕੋਈ ਵੀ ਗੱਲ ਹੈ ਬੋਲ ਕੇ ਕਹਿ ਦੇ, ਭੁਲੇਖੇ ਨਿਕਲ ਜਾਂਦੇ ਨੇ ਬੋਲਣ ਨਾਲ। ਸਾਹਿਬ ਅੱਜ ਇਹੀ ਗੱਲ ਸਮਝਾਉਣਾ ਚਾਹ ਰਹੇ ਨੇ, ਕਹਿੰਦੇ ਤੁਮ ਦਾਤੇ ਪ੍ਰਭ ਦੇਨ ਹਾਰ ਨਿਮਕ ਨਿਮਕ ਤਿਸ ਨਮਸਕਾਰ। ਇਹ ਦਾਤਾ ਜੀ ਭਾਵੇਂ ਪੌਣ ਪਿਤਾ ਗੁਰੂ ਮਿਲਿਆ ਹੈ, ਪਾਣੀ ਪਿਤਾ ਮਿਲਿਆ, ਮਾਤਾ ਧਰਤ ਮਹਿਤ ਮਿਲੀ ਹੈ, ਦੁਨਿਆਵੀ ਮਾਤਾ ਪਿਤਾ ਮਿਲੇ ਨੇ, ਖਾਕ ਤੋਂ ਖੁਰਾਕ, ਖੁਰਾਕ ਤੋਂ ਖੂਨ, ਖੂਨ ਤੋਂ ਬਿੰਦ, ਬਿੰਦ ਤੋਂ ਬੱਚਾ, ਬੱਚੇ ਤੋਂ ਬਚਪਨ, ਬਚਪਨ ਤੋਂ ਜਵਾਨੀ, ਜਵਾਨੀ ਤੋਂ ਬੁਢਾਪਾ, ਬੁਢਾਪੇ ਤੋਂ ਫਿਰ ਖਾਕ। ਪਰ ਸਭ ਕੁਛ ਤੂੰ ਹੀ ਕਰ ਰਿਹਾ ਹੈ, ਦੇ ਤੂੰ ਹੀ ਰਿਹਾ, ਤੇਰੇ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਸੀ। ਨਿਮਕ ਨਿਮਕ ਤਿਸ ਨਮਸਕਾਰ, ਨਿਮਕ ਅੱਖ ਫਰਕਣ ਜਿਤਨਾ ਸਮਾਂ, ਉਹਨੂੰ ਨਿਮਕ ਕਿਹਾ ਜਾਂਦਾ ਹੈ। ਕਹਿੰਦੇ ਤੂੰ ਵਿਸਾਰਦਾ ਹੀ ਨਹੀਂ ਹੈ। ਜਿਸਹਿ ਪ੍ਰਾਪਤ ਸਾਧ ਸੰਗ ਤਿਸ ਜਨ ਲਾਗਾ ਪਾਰ ਬ੍ਰਹਮ ਰੰਗ। ਦੇਖੋ ਸਾਧ ਸੰਗਤ ਦੀ ਮਹਾਨਤਾ, ਇਹ ਗੁਰੂ ਗਰਭ ਹੈ। ਕਹਿੰਦੇ ਜੋ ਸਾਧ ਸੰਗਤ ਵਿੱਚ ਜੁੜ ਗਿਆ ਉਹਨੂੰ ਪਾਰ ਬ੍ਰਹਮ ਵਾਹਿਗੁਰੂ ਨਾਲ ਪ੍ਰੇਮ ਰੰਗ ਬਣ ਗਿਆ। ਤੇ ਬੰਧਨ ਤੇ ਭਏ ਮੁਕਤ, ਭਗਤ ਅਰਾਧੈ ਜੋਗ ਜੁਗਤ। ਉਹਨਾਂ ਦੇ ਬੰਧਨ ਟੁੱਟ ਗਏ, ਉਹ ਮੁਕਤ ਹੋ ਗਏ ਜੋ ਸਾਧ ਸੰਗਤ ਵਿੱਚ ਬੈਠ ਕੇ ਉਸ ਮਾਲਕ ਵਾਹਿਗੁਰੂ ਦੀ ਭਗਤੀ ਕਰ ਗਏ। ਨੇਤਰ ਸੰਤੋਖੇ ਦਰਸ ਪੇਕ, ਰਸਨਾ ਗਾਏ ਗੁਣ ਅਨੇਕ। ਸਾਧ ਸੰਗਤ ਵਿੱਚ ਬੈਠ ਕੇ ਜਦ ਇਹਨੇ ਨੇਤਰਾਂ ਨਾਲ ਗੁਰੂ ਨੂੰ ਤੱਕਿਆ ਨਾ, ਤੇ ਨੇਤਰ ਸਫਲ ਹੋ ਗਏ, ਪਵਿੱਤਰ ਹੋ ਗਏ, ਇਹ ਰਸਨਾ ਮਾਲਕ ਵਾਹਿਗੁਰੂ ਦੇ ਗੁਣ ਗਾਉਣ ਲੱਗ ਗਈ। ਜਦ ਗੁਣ ਗਾਵੇਗੀ ਤੇ ਗੁਣ ਹੀ ਵਿਹਾਜੇਗੀ ਨਾ। ਤਸਵੀਰ ਉਮੀਦੋਂ ਕੀ ਆਈ ਨਾ ਮਲਾਲੋ ਕਾ, ਇਨਸਾਨ ਜਿਸੇ ਕਹਤੇ ਹੈ ਮੁਅਸਰ ਹੈ ਖਿਆਲੋਂ ਕਾ। ਜਿੱਥੇ ਕੇਵਲ ਉਹ ਗੁਣ ਨੇ, ਜਿੱਥੇ ਸ਼ਰਾਬੀ ਕਬਾਬੀ ਕੁਕਰਮੀ ਲੋਕ ਜੁੜੇ ਨੇ, ਉਹਨਾਂ ਵਿੱਚ ਹੀ ਬੈਠੋਗੇ ਤੇ ਉਹੋ ਜਿਹੇ ਹੀ ਖਿਆਲ ਵਿਚਾਰ ਸੁਣਨ ਨੂੰ ਮਿਲਣਗੇ, ਉਹੀ ਖਿਆਲ ਬਣਨਗੇ, ਤੇ ਖਿਆਲਾਂ ਤੋਂ ਬਿਨਾਂ ਉਹੋ ਜਿਹਾ ਜੀਵਨ ਬਣ ਜਾਵੇਗਾ। ਤੇ ਜੇ ਗੁਰੂ ਕੋਲ ਬੈਠਾਂਗੇ ਕੇਵਲ ਗੁਣ ਸੁਣਨ ਨੂੰ ਮਿਲਣਗੇ, ਗੁਣ ਵਿਹਾਜਾਂਗੇ ਤੇ ਫਿਰ ਗੁਣਾਂ ਵਾਲਾ ਜੀਵਨ ਬਣ ਜਾਵੇਗਾ। ਮਤਾ ਕਿਤੇ ਕਿਸੇ ਗ੍ਰੰਥੀ ਸਿੰਘ ਰਾਗੀ ਕੀਰਤਨੀਏ ਸੇਵਾਦਾਰ ਨਾਲ ਨਫ਼ਰਤ ਕਰਨਾ, ਮੈਂ ਤਾਂ ਸੋਚਦਾ ਉਹਨਾਂ ਵਰਗਾ ਭਾਗਾਂ ਵਾਲਾ ਕੋਈ ਨਹੀਂ ਹੈ। ਕਿਰਤ ਤੇ ਬਾਹਰ ਵੀ ਮਿਲ ਜਾਂਦੀ ਹੈ, ਪਰ ਕਿਤਨੀ ਵੱਡੀ ਕਿਰਪਾ ਕਿ ਗੁਰੂ ਨੇ ਆਪਣੀ ਗੋਦ 'ਚ ਬਿਠਾ ਕੇ ਕਿਰਤ ਦਿੱਤੀ ਹੈ। ਕਾਸ਼ ਅਸੀਂ ਇਸ ਗੱਲ ਨੂੰ ਸਮਝ ਜਾਈਏ, ਸਾਡਾ ਗੁਰੂ 'ਤੇ ਭਰੋਸਾ ਬਣ ਜਾਵੇ। ਦਾਸ ਨੂੰ ਇੱਥੇ ਦੇ ਸੇਵਾਦਾਰ ਸੀਸਗੰਜ ਸਾਹਿਬ ਬਹੁਤ ਪਿਆਰ ਨਾਲ ਮਿਲਦੇ ਨੇ ਅੱਗੇ ਹੋ ਕੇ, ਪਰ ਅਕਸਰ ਦਾਸ ਬੇਨਤੀ ਕਰ ਦਿੰਦਾ ਹੁੰਦਾ ਸੀ ਕਿ ਭੱਲਿਓ ਸਾਨੂੰ ਭਰੋਸਾ ਨਹੀਂ, ਅਸੀਂ ਕਿਤਨੇ ਅਭਾਗੇ ਹਾਂ। ਅਸੀਂ ਸੋਚ ਲੈਂਦੇ ਹਾਂ ਸੰਗਤ ਤੋਂ ਨਾ ਅੱਜ ਕੋਈ 250-300-500 ਰੁਪਈਆ ਬਣ ਜਾਵੇ ਨਾ ਗੱਲ ਬਣ ਜਾਵੇਗੀ, ਫਿਰ ਅਸੀਂ ਉਹਦੇ ਵੱਲ ਦੌੜਦੇ ਹਾਂ ਜਿਹੜਾ 10 ਰੁਪਏ ਜਾਂ 20 ਰੁਪਏ ਭੇਟਾ ਦੇਣ ਵਾਲਾ ਹੋਵੇ। ਚੰਗੀ ਗੱਲ ਹੈ, ਤੁਸੀਂ ਤਾਂ ਜਾਂਦੇ ਹੋ ਰੈਸਟੋਰੈਂਟਾਂ 'ਚ ਖਾਣਾ ਖਾਣ, ਅਤੇ ਅੱਜ ਬੰਦਾ ਟਿਪ ਰੱਖਦਿਆਂ 100 ਰੁਪਇਆ ਸ਼ਰਮਾਉਂਦਾ ਹੈ, ਪਰ ਮਾਫ ਕਰਨਾ ਗੁਰੂ ਕੇ ਸੇਵਾਦਾਰ ਨੂੰ 10 ਰੁਪਇਆ ਦਿੰਦਿਆਂ ਵੀ ਹੱਥ ਨਹੀਂ ਖੁੱਲਦਾ ਹੈ। ਪਰ ਮੈਂ ਕਹਿੰਦਾ ਕਿ ਇੱਥੋਂ ਆ ਕੇ ਸੰਗਤ ਵਿੱਚੋਂ ਲੋਕ ਕਰੋੜਾਂ ਲੈ ਜਾਂਦੇ ਨੇ, ਸਾਡੀ ਸੋਚ ਕਿਉਂ ਉੱਥੇ ਹੈ? ਅਸੀਂ ਵੀ ਕੋਈ ਲਿਮਿਟ ਨਹੀਂ ਬਣਨੀ, ਅਸੀਂ ਭਰੋਸਾ ਰੱਖ ਲੈਣਾ ਗੁਰੂ ਉੱਤੇ ਕਿ ਸਤਿਗੁਰੂ ਤੂੰ ਹੀ ਸਾਡੀ ਝੋਲੀਆਂ ਭਰੇਗਾ। ਵੱਡੀ ਕਿਰਪਾ ਤੂੰ ਕਰ ਦਿੱਤੀ, ਸਾਨੂੰ ਆਪਣੀ ਗੋਦ 'ਚ ਬਿਠਾ ਲਿਆ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਤੇ ਸਾਹਿਬ ਅਖੀਰ 'ਚ ਕਹਿ ਦਿੰਦੇ ਨੇ ਸੇਵਕ ਲਾਗੋ ਚਰਨ ਸੇਵ, ਸੇਵਕ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਗਿਆ। ਆਦਿ ਪੁਰਖ ਅਪਰੰਪਰ ਦੇਵ, ਜੋ ਆਰੰਭ ਤੋਂ ਮਾਲਕ ਵਾਹਿਗੁਰੂ, ਜਿਹਦਾ ਕੋਈ ਪਾਰ ਪਾ ਨਹੀਂ ਸਕਿਆ, ਉਹ ਬੇਅੰਤ ਮਾਲਕ ਵਾਹਿਗੁਰੂ, ਸਗਲ ਉਦਾਹਰਣ ਤੇਰੋ ਨਾਮ, ਨਾਨਕ ਪਾਇਓ ਇਹ ਨਿਧਾਨ। ਹ
ਹਰ ਇੱਕ ਨੂੰ ਉਧਾਰ ਦੇਣ ਵਾਲਾ, ਹਰ ਇੱਕ ਨੂੰ ਉਧਾਰ ਦਾ ਮਤਲਬ ਹੈ ਜੀਵਨ ਦਾ ਪਾਰ ਉਤਾਰਾ ਕਰ ਦੇਣਾ। ਕਹਿੰਦੇ ਉਧਾਰਨ ਵਾਲਾ ਤੇਰਾ ਨਾਮ ਹੈ ਮਾਲਕ ਵਾਹਿਗੁਰੂ, ਤੇ ਨਾਨਕ ਨੇ ਇਸ ਗੱਲ ਨੂੰ ਜਾਣਿਆ ਤੇ ਕਹਿ ਦਿੱਤਾ ਨਾਨਕ ਪਾਇਓ ਇਹ ਨਿਧਾਨ। ਨਿਧਾਨ ਦਾ ਅਰਥ ਹੁੰਦਾ ਖਜ਼ਾਨਾ, ਇਹ ਨਾਮ ਰੂਪੀ ਖਜ਼ਾਨਾ ਮੈਂ ਪ੍ਰਾਪਤ ਕਰ ਲਿਆ ਹੈ, ਬੇਅੰਤ ਹੋਈਆਂ ਭੁੱਲਾਂ ਬਖਸ਼ ਲੈਣਾ, ਦਿਓ ਅਸੀਸ ਕਥਾ ਕਰਨ ਦੀ ਜਾਚ ਆ ਜਾਵੇ। ਬਸ ਬੇਨਤੀ ਇਹ ਹੈ, ਜਿਸ ਤਰ੍ਹਾਂ ਕੋਈ ਵੀ ਬੱਚਾ ਕਿਸੇ ਪਾਠਸ਼ਾਲਾ ਸਕੂਲ ਕਲਾਸ ਦੇ ਵਿੱਚ ਜੋ ਸਬਜੈਕਟ ਸੁਣਦਾ ਹੈ ਨਾ ਟੀਚਰ ਤੋਂ, ਉਹਨੂੰ ਜੇ ਮਾਇੰਡ 'ਚ ਰਿਪੀਟ ਕਰਦਾ ਰਹੇ ਸਾਰਾ ਦਿਨ ਤਾਂ ਅੰਦਰ ਪੱਕਾ ਹੋ ਜਾਂਦਾ ਹੈ। ਕਥਾ ਸੁਣ ਕੇ ਇੱਥੇ ਨਾ ਛੱਡ ਜਾਇਆ ਕਰੋ, ਗੱਡੀ 'ਚ ਜਾਂਦਿਆਂ, ਕਾਰ, ਬੱਸ ਵਿੱਚ, ਪੈਦਲ ਤੁਰਦਿਆਂ ਯਾਦ ਕਰੋ ਕਿ ਅੱਜ ਸੁਣਿਆ ਕੀ ਹੈ। ਜੇ ਸੁਣਿਆ ਕੀ ਹੈ ਚੇਤੇ ਰੱਖੋਗੇ, ਭੁੱਲੋਗੇ ਨਹੀਂ। ਜੇ ਭੁੱਲੋਗੇ ਨਹੀਂ ਤੇ ਉਹ ਬਚਨ ਤੁਹਾਡੇ ਆਪਣੇ ਹੋ ਜਾਣਗੇ। ਉਹ ਬਚਨ ਕੀਮਤੀ ਨੇ ਗੁਰੂ ਦੇ, ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ ਪਾਏ ਨਾ ਸਾਕੇ ਜਾਲੇ। ਉਹਨੂੰ ਅੱਗ ਸਾੜ ਨਹੀਂ ਸਕਦੀ, ਚੋਰ ਚੁਰਾ ਨਹੀਂ ਸਕਦਾ, ਜਲ ਡੁਬੋ ਨਹੀਂ ਸਕਦਾ। ਫਿਰ ਉਹ ਬਚਨ ਸਾਡੇ ਜੀਵਨ ਦੇ ਵਿੱਚ ਖੇੜਾ ਲਿਆਉਣਗੇ, ਫਿਰ ਉਹ ਬਸੰਤ ਰੁੱਤ ਬਣ ਜਾਵੇਗੀ। ਬਸ ਅੰਤ ਇੱਥੇ ਫਿਰ ਜਿੱਥੇ ਬਸੰਤ ਰੁੱਤ ਅੰਦਰ ਬਣ ਜਾਵੇ, ਸੰਸਾਰ ਦਾ ਅੰਤ ਹੋ ਜਾਂਦਾ ਤੇ ਨਿਰੰਕਾਰ ਪ੍ਰਗਟ ਹੋ ਜਾਂਦਾ ਹੈ। ਸਾਂਝੇ ਤੌਰ ਤੇ ਸਾਰਿਆਂ ਲਈ ਅਰਦਾਸ, ਤੇਗ ਬਹਾਦਰ ਸਿਮਰਿਆ ਘਰ ਨਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।